कृष्ण मनाए बहोरी। गुरु तेग बहादुर परम केर पाला, परम केर पाला। श्री गुरु गोबिंद सिंह विसाला। गुरु तेग बहादुर परम केर पाला, परम केर पाला। श्री गुरु गोबिंद सिंह विसाला। तरो धरा पर पुन पुन सीसा, पुन पुन सीसा। बंद हो बार बार जगदीश, जिसमें है अमृत ज्ञान है माणक भगत वैराग। श्री गुरु ग्रंथ साहिब उदद बंदों करे अनुराग। एकंकार सतगुरु तेह प्रसाद सच होए। वाहे गुरु जी की फतेह, विघ्न विनाशन सोए। तन तन सच्चे पातशाह गरीब नवाज दीन दुनिया दे मालक, हाजरा हजूर जहरा जहूर सर्ब कला भरपूर, दासा गरीबां दी इज्जत पत रखण वाले समर्थ गुरु, प्रतख गुरु, सदा ही बख्शेंद, सदा ही मेहरबान सच्चे पातशाह, सदा ही सुख प्रदान करने वाले सच्चे पातशाह, महान खुशियां दे दाते हाजरा हजूर जहरा जहूर सच्चे पातशाह, मुकत पुगत जुगत दे दाते चवर शतर तखत दे मालक, धन धन सच्चे पातशाह, धन श्री गुरु ग्रंथ साहिब जी महाराज, धन श्री गुरु ग्रंथ साहिब जी महाराज, धन श्री गुरु ग्रंथ साहिब जी महाराज, धन श्री गुरु ग्रंथ साहिब, धन धन श्री गुरु ग्रंथ साहिब जी महाराज, धन श्री गुरु ग्रंथ साहिब, धन धन श्री गुरु ग्रंथ साहिब जी महाराज, धन धन श्री गुरु ग्रंथ साहिब, धन धन श्री गुरु ग्रंथ साहिब जी महाराज, धन धन श्री गुरु ग्रंथ साहिब जी महाराज। सतगुरु सदाद हौली हौली निका जिहा बूटा बनता जी, उस बूटे तो बाद हौली हौली उन्हें रुख का रूप लेना जी, हौली हौली फिर उन्हू समय अनुसार फल लगना जी। एकदम फल नहीं मिलता, पर गुरमुखो वाहिगुरु जी का नाम ऐसा है जिन्हों बंदा जिस घड़ी भी बोलेगा उस समय चंगा फल मिलना शुरू हो जाएगा जी। उस समय जी समा शुभ होना शुरू हो जाएगा जी। सो बड़े प्यार दे नाल सारी संगत आखो वाहेगुरु वाहेगुरु। महाराज कहिंदे घड़ी सफल है जदों तू वाहेगुरु बोलेगा, ओ पल ओ समा सफला है। सफल दा अर्थ है शुभ फल वाला है, जिस समय विच तू वाहेगुरु जी का नाम जीव तो बोलेगा। बोलो जी वाहेगुरु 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 वाहेगुरु। सब सिख संगत दोवें हाथ जोड़ के गज के फतेह बुलाओ जी। वाहेगुरु जी का खालसा वाहेगुरु जी वाहेगुरु जी की फतेह। सतगुरु गुरु नौवें पातशाह महाराज जी का पवित्र इतिहास,
आप सब संगत प्रेम नाल सरवण कर रहे हो। सच्चे पातशाह गरीब नवाज जी चीके पिंड विच पहुंचे सीगे, वह प्रसंग आप जी ने सुनिया। गलौरे नू गुरु साहब ने आप पालिया सीगा, बालक जान के अपना बालक जान के महाराज सच्चे पातशाह गलौरे दे कोल रस्ते विच रुके जी। गलौरा संगत दी ते बड़ी सेवा करता, वाहिगुरु गुरु साहब दी ते बहुत सेवा करता सी, पर किते ना किते सिखा नाल शुभ बचन नहीं सी बोलता, सिखा नाल बुरा बोलता सीगा जी। गुरु साहब इस गल तो जाणू ने, महाराज सच्चे पातशाह चाहते ने भी गलौरे का वध तो वध भला हो जाए जी। गलौरे नू आप पाल लिया है छेवें पातशाह दे रूप विच, गलौरे का वध तो वध भला हो जाए। तीरां दा पत्था दे के सतगुरु गुरु तेग बहादुर साहब गलौरे नू कहन लगे, गलौरे जिन्ना चिर तक तेरी कुल विच धर्म रहेगा उन्ना चिर तक गुरु कीआं बरकतां वरतदियां रहणगियां। कल भी बेनती कीती सी, गुरमुखो सतगुरु जी दे एक भी बचन तुसी मन लो, गुरु जी दे बचन विच ताकत हैगी है जी। बंदे विच ताकत नहीं हैगी, किसे ज्ञानी च ताकत नहीं हैगी, गुरु जी दे बचना च ताकत हैगी है। गुरु साहब जी का एक भी बचन जे आपां मनना शुरू हो जाइए, एक बचन मनन दा इन्ना प्रताप है भी महाराज सच्चे पातशाह गरीब नवाज जी दियां बरकतां उस थां उत्ते हाजिर हो जांदियां आके जी। एक बचन जी, आ हुणे तुसीं कीर्तन सुनिया ना, बोल हर नाम, एक बचन नहीं अद्धा बचन है जी, बोल हर नाम अद्धी पंक्ति जी। आपां अद्धी पंक्ति दे अनुसार चल जाइए ते सारे चिंतावां सब फिकरां मुक जाणियां ते बरकतां उत्थे आके हाजिर हो जाणियां जी। कला अद्धी पंक्ति ते रुक जाइए, बोल हर नाम। महाराज कहिंदे बोल ਵਾਹਿਗੁਰੂ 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 ਵਾਹਿਗੁਰੂ। ਮਹਾਰਾਜ ਕਹਿੰਦੇ ਬੋਲਿਆ ਕਰ, ਕਹਿਣ ਲੱਗੇ ਗੁਰਸਿੱਖ ਹਰ ਬੋਲੋ ਮੇਰੇ ਭਾਈ, ਵਾਹਿਗੁਰੂ ਬੋਲੋ, ਕਹਿਣ ਲੱਗੇ ਵਾਹਿਗੁਰੂ। ਹਰ ਭਾਵ ਵਾਹਿਗੁਰੂ ਜੀ ਦਾ ਨਾਮ ਬੋਲੋ। ਹਾਂਜੀ, ਬੋਲਣ ਦਾ ਅਰਥ ਹੈ ਜਪਣਾ ਜੀ। ਹਾਂਜੀ, ਅਜੇ ਸਿਮਰਨ ਦੀ ਅਵਸਥਾ ਦੀ ਗੱਲ ਨਹੀਂ ਕੀਤੀ ਮਹਾਰਾਜ ਨੇ, ਕੇਵਲ ਜਪਣ ਦੀ ਗੱਲ ਕੀਤੀ। ਜਪਣ ਦੀ, ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਪਾਪ ਬੰਦੇ ਦਾ ਖਹਿੜਾ ਛੇਤੀ ਨੀਚੇ ਛੱਡ ਦੇ ਜੀ। ਹਾਂਜੀ, ਮਹਾਰਾਜ ਕਹਿਣ ਲੱਗੇ ਬੋਲਿਆ ਕਰੋ, ਵਾਹਿਗੁਰੂ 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 ਬੋਲਦਿਆਂ ਬੋਲਦਿਆਂ ਕੀਤੇ ਹੋਏ ਜਿਹੜੇ ਪਾਪ ਨੇ ਉਹ ਸਾਰੇ ਲਹਿ ਜਾਈ, ਦੂਰ ਹੋ ਜਾਂਦੇ ਜੀ। ਦੁਨੀਆਂ ਵਿੱਚ ਕੱਜਲ ਤੋਂ ਵੱਧ ਕਾਲੀ ਚੀਜ਼, ਵੈਸੇ ਕਾਲਾ ਰੰਗ ਕੱਜਲ ਦਾ ਮੰਨਿਆ ਜਾਂਦਾ ਜੀ ਵਿਦਵਾਨਾਂ ਅਨੁਸਾਰ, ਕੱਜਲ ਤੋਂ ਵੱਧ ਹੋਰ ਕਾਲੀ ਚੀਜ਼ ਨਹੀਂ ਕੋਈ ਹੈਗੀ ਜੀ। ਕੱਜਲ ਬਹੁਤ ਕਾਲਾ ਜੀ, ਸੁਰਮਾ ਜਿਹਨੂੰ ਕਹਿੰਦੇ ਜੀ, ਕੱਜਲ ਜੀ ਕਾਲਾ ਹੁੰਦਾ ਜੀ, ਕਾਲਾ ਸੁਰਮਾ ਰੰਗ ਹੋਰ ਹੈ ਵਾਹਿਗੁਰੂ, ਕੱਜਲ ਬਿਲਕੁਲ ਕਾਲਾ ਹੁੰਦਾ ਜੀ। ਕੱਜਲ ਤੋਂ ਕਾਲਾ ਕੌਣ ਹੈ ਤੇ ਗੁਰਮੁਖ ਪਿਆਰੇ ਵਿਦਵਾਨ ਲਿਖਦੇ, ਕੱਜਲ ਤੋਂ ਕਾਲਾ ਵੀ ਜਿਹੜਾ ਹੁੰਦਾ ਉਹ ਬੰਦੇ ਦੇ ਮੱਥੇ ਤੇ ਲੱਗਿਆ ਹੋਇਆ ਕਲੰਕ ਹੁੰਦਾ ਜੀ, ਉਹ ਨਹੀਂ ਮਿਟਦਾ। ਕੱਜਲ ਤੇ ਮੂੰਹ ਧੋਤਿਆਂ ਮਿਟ ਜਾਏਗਾ ਜੀ, ਅੱਖਾਂ ਸਾਫ ਕਰੋ ਕੱਜਲ ਮਿਟ ਜਾਏਗਾ ਜੀ, ਪਰ ਜੇ ਕਿਤੇ ਕਲੰਕ ਲੱਗ ਜਾਏ ਨਾ ਜੀ ਉਹ ਨਹੀਂ ਮਿਟਦਾ। ਪਰ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਰੱਬ ਦਾ ਨਾਮ ਵਿੱਚ ਇੰਨੀ ਤਾਕਤ ਹੈਗੀ ਹੈ, ਮਾੜੇ ਤੋਂ ਮਾੜਾ ਕਲੰਕ ਵੀ ਕਿਸੇ ਦੇ ਮੱਥੇ ਤੇ ਲੱਗ ਜੇ, ਜਿਹੜਾ ਕਲੰਕ ਧੁੱਪ ਨਹੀਂ ਸਕਦਾ ਵਾਹਿਗੁਰੂ ਜੀ ਦੇ ਨਾਮ ਜਪਿਆ ਉਹ ਕਲੰਕ ਵੀ ਮਿਟ ਜਾਂਦਾ। ਕਹਿਣ ਲੱਗੇ ਮਹਾਰਾਜ ਜੀ ਦੀ ਬਾਣੀ ਹੈਗੀ ਜੀ, ਵਾਹਿਗੁਰੂ ਜੀ ਦੇ ਨਾਮ ਦੀ ਤਾਕਤ ਹੈਗੀ ਜੀ। ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਕਹਿਣ ਲੱਗੇ, ਕੌਣ ਕੋ ਕਲੰਕ ਰਹੇ ਹੋ,
ਰਾਮ ਨਾਮ ਲੇਤ ਹੀ ਕੌਣ ਕੋ ਕਲੰਕ ਰਹਿਓ। ਰਾਮ ਨਾਮ ਲੇਤ ਹੀ ਕੌਣ ਕੋ ਕਲੰਕ ਰਹਿਓ। ਗੱਜ ਕੇ ਆਖੋ ਵਾਹਿਗੁਰੂ। ਮਹਾਰਾਜ ਕਿਹੜੇ ਕਿਹੜਾ ਕਲੰਕ ਰਹਿ ਜਾਂਦਾ? ਕਹਿੰਦਾ ਕਿ ਸਭ ਮਿੱਟ ਜਾਂਦੇ, ਸਭ ਸਾਫ਼ ਹੋ ਜਾਂਦੇ। ਕਿਵੇਂ? ਵਾਹਿਗੁਰੂ ਜੀ ਦਾ ਨਾਮ ਲਿਆ। ਕਹਿਣ ਲੱਗੇ ਸਾਰੇ ਜਪੋ, ਕੌਣ ਕੋ ਕਲੰਕ ਰਹਿਓ। ਰਾਮ ਨਾਮ ਲੇਤ ਹੀ ਕੌਣ ਕੋ ਕਲੰਕ ਰਹਿਓ। ਰਾਮ ਨਾਮ ਲੇਤ ਹੀ ਕੌਣ ਕੋ ਕਲੰਕ ਰਹਿਓ। ਰਾਮ ਨਾਮ ਲੇਤ ਹੀ ਕੌਣ ਕੋ ਕਲੰਕ ਰਹਿਓ। ਮਹਾਰਾਜ ਕਹਿੰਦੇ ਪਤਿਤ ਪਵਿੱਤ ਪਏ। ਬੜੇ ਬੜੇ ਪਤਿਤ ਬੰਦੇ ਜੀ, ਬਹੁਤ ਬਹੁਤ ਪਤਿਤ ਬੰਦੇ, ਜਿਨ੍ਹਾਂ ਨੂੰ ਲੋਕ ਸ਼ਰੇਆਮ ਕਹਿੰਦੇ, ਇਹ ਮਾੜਾ ਬੰਦਾ ਜੀ। ਮਹਾਰਾਜ ਕਹਿੰਦੇ ਪਵਿੱਤਰ ਹੋ ਜਾਂਦੇ ਜੀ। ਗੱਜ ਕੇ ਆਖੋ ਵਾਹਿਗੁਰੂ। ਪਤਿਤ ਦਾ ਤੇ ਪਵਿੱਤਰ ਦਾ ਕੋਈ ਮੇਲ ਨਹੀਂ ਹੈਗਾ ਜੀ। ਪਤਿਤ ਦਾ ਤੇ ਪਵਿੱਤਰ ਦਾ ਨਾ ਜੀ ਕੋਈ ਮੇਲ ਨਹੀਂ ਹੈਗਾ। ਪਰ ਮਹਾਰਾਜ ਕਹਿੰਦੇ ਪਤਿਤ ਪਵਿੱਤ ਭਏ ਰਾਮ ਕਹਿਤ ਹੀ। ਇਸ ਕਰਕੇ ਗੁਰੂ ਸਾਹਿਬ ਦਾ ਅੱਧੀ ਗੱਲ ਲੈ ਲਈਏ ਨਾ ਜੀ, ਪੂਰੀ ਵੀ ਬੜੀ ਵੱਡੀ ਹੁੰਦੀ ਜੀ। ਜੇ ਕੋਈ ਕਿਸੇ ਪ੍ਰਕਾਰ ਨਾਲ ਬਚਨ ਮੰਨਣ ਲੱਗ ਪਵੇ ਤੇ ਗੁਰਮੁਖੋ ਗੁਰੂ ਸਾਹਿਬ ਕਿਰਪਾ ਕਰਦੇ ਨੇ, ਬਸ ਇੱਕ ਬਚਨ ਵਿੱਚ ਹੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਂਦਾ ਜੀ। ਸ਼ਬਦ ਸੁਣਿਆ ਨਾ, ਮਹਾਰਾਜ ਕਹਿੰਦੇ ਬੋਲ ਹਰ ਨਾਮ। ਕੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਬੋਲ, ਘੜੀ ਸਫਲ ਹੋ ਜਾਏਗੀ। ਗਲੌਰੇ ਨੂੰ ਗੁਰੂ ਸਾਹਿਬ ਚਾਹੁੰਦੇ ਵੀ ਉਹਦਾ ਭਲਾ ਹੋ ਜਾਏ। ਇਸ ਕਰਕੇ ਮਹਾਰਾਜ ਕਹਿੰਦੇ ਗਲੌਰਿਆ, ਸੰਗਤ ਦੀ ਸੇਵਾ ਕਰੀ, ਮਨ ਨੀਵਿਆਂ ਰੱਖ ਕੇ ਵਾਹਿਗੁਰੂ ਜੀ ਦਾ ਨਾਮ ਜਪੀ, ਇੱਕ ਗੱਲ ਦਾ ਚੇਤਾ ਰੱਖੀ, ਅਧਰਮ ਨਾ ਤੇਰੇ ਕੋਲੋਂ ਕਿਤੇ ਹੋ ਜਾਏ। ਮਹਾਰਾਜ ਸੱਚੇ ਪਾਤਸ਼ਾਹ ਅੱਗੇ ਚਲੇ ਗਏ। ਬਾਅਦ ਦੀ ਕਥਾ ਭਾਈ ਸੰਤੋਖ ਸਿੰਘ ਜੀ ਨੇ ਲਿਖੀ। ਗਲੌਰਾ ਇੱਕ ਦਿਨ ਰੰਗੜਾਂ ਨੂੰ ਤੇ ਕਿਸਾਨਾਂ ਦਾ ਫੈਸਲਾ ਕਰਾਉਣ ਲਈ ਗਿਆ ਜੀ। ਰੰਗੜਾਂ ਨੂੰ ਲੈ ਗਿਆ, ਆਓ ਤੁਹਾਡਾ ਮੈਂ ਫੈਸਲਾ ਕਰਾ ਦਿੰਦਾ। ਉਹ ਗਲੌਰੇ 'ਤੇ ਭਰੋਸਾ ਰੱਖ ਕੇ ਗਏ ਅਤੇ ਕਿਸਾਨਾਂ ਦੇ ਹੱਥੋਂ ਰੰਗੜਾਂ ਨੂੰ ਮਰਵਾ ਦਿੱਤਾ ਜੀ। ਇਹ ਪਾਪ ਉਹਦੇ ਕੋਲੋਂ ਹੋ ਗਿਆ ਜੀ। ਸੰਗਤ ਜੀ, ਬੰਦੇ ਨੂੰ ਡਰਦੇ ਰਹਿਣਾ ਚਾਹੀਦਾ। ਇਹ ਵੀ ਦਾਅਵਾ ਨਹੀਂ ਕਰਨਾ ਚਾਹੀਦਾ ਵੀ ਮੈਂ ਸੱਚਾ ਸੁੱਚਾ ਹਾਂ ਜੀ। ਇਹ ਵੀ ਨਹੀਂ ਦਾਅਵਾ ਕਰਨਾ ਚਾਹੀਦਾ, ਕੋਈ ਪਤਾ ਨਹੀਂ ਹੈਗਾ ਕਿਹੜੇ ਵੇਲੇ ਭੁੱਲ ਹੋ ਜਾਣੀ ਜੀ। ਇੰਨੀ ਕੁ ਗੱਲ ਬੰਦਾ ਹਿਰਦੇ 'ਚ ਰੱਖ ਲਏ ਨਾ ਜੀ, ਕਿਤੇ ਮਨ ਨੀਵਾਂ ਰਹੇਗਾ ਬੰਦੇ ਦਾ ਜੀ। ਕੋਈ ਪਤਾ ਨਹੀਂ ਹੈਗਾ ਜੀ, ਗਲੌਰੇ ਦੇ ਘਰ ਵਿੱਚ ਗਰੀਬੀ ਆਉਣੀ ਸ਼ੁਰੂ ਹੋ ਗਈ ਜੀ। ਭਾਈ ਸੰਤੋਖ ਸਿੰਘ ਜੀ ਲਿਖਦੇ, ਅੱਜ ਤੱਕ ਉਸ ਪਾਪ ਕਰਮ ਕਰਕੇ ਗਲੌਰੇ ਦੇ ਘਰ ਵਿੱਚ ਗਰੀਬੀ ਹੈ ਅਤੇ ਮੈਂ ਆਪ ਵੇਖੀ। ਕਹਿਣ ਲੱਗੇ ਮੈਂ ਆਪ ਵੇਖੀ ਹੈ। ਸਤਿਗੁਰ ਜੀ ਦੇ ਬਚਨ ਸਿੱਧਾ ਹੀ ਵਰਤਦੇ ਨੇ। ਸੋ ਇਹ ਇਤਿਹਾਸ ਪ੍ਰਸੰਗ ਆਪ ਜੀ ਨੇ ਕੱਲ੍ਹ ਸੁਣਿਆ ਸੀਗਾ। ਮਹਾਰਾਜ ਉਹਦੇ ਤੋਂ ਬਾਅਦ ਅੱਗੇ ਦੋ ਤਿੰਨ ਥਾਵਾਂ 'ਤੇ ਹੋਰ ਗਏ। ਰਸਤੇ ਵਿੱਚ ਗੁਰੂ ਘਰ ਦੀਆਂ ਸਿੱਖ ਸੰਗਤਾਂ ਜਿਨ੍ਹਾਂ ਜਿਨ੍ਹਾਂ ਸਤਿਕਾਰ ਕੀਤਾ, ਉਹਨਾਂ ਦਾ ਤੇ ਹੁੰਦਾ ਗਿਆ ਭਲਾ। ਕਈ ਫਿਰ ਡਰਦੇ ਵੀ ਹੈਗੇ ਜੀ। ਦਲੇਰੀ ਜਿਹੜੀ ਹੈ ਉਹ ਗੁਰੂ ਸਾਹਿਬ ਸਾਰਿਆਂ ਨੂੰ ਨਹੀਂ ਬਖਸ਼ਦੇ। ਕਥਾ ਕਰ ਲੈਂਦੇ, ਦਲੇਰੀ ਗੁਰੂ ਸਾਹਿਬ ਸਾਰਿਆਂ ਨੂੰ ਨਹੀਂ ਬਖਸ਼ਦੇ ਜੀ। ਹਾਂਜੀ, ਵਿਰਲਿਆਂ ਕੋਲ ਐਸੀ ਖੇਡ ਹੁੰਦੀ ਹੈ ਜੀ, ਵਿਰਲਿਆਂ ਕੋਲ ਜੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਉਸ ਸਮੇਂ ਆਪਣੇ ਘਰ ਵਿੱਚ ਲੈ ਕੇ ਆਉਣਾ ਬੜੀ ਦਲੇਰੀ ਦਾ ਕੰਮ ਸੀਗਾ ਜੀ। ਜਿਨ੍ਹਾਂ ਨੂੰ ਇਹ ਭਰੋਸਾ ਸੀ ਵੀ ਗੁਰੂ ਸਾਹਿਬ ਪੂਰੇ ਨੇ, ਬਸ ਉਹਨਾਂ ਨੇ ਮਹਾਰਾਜ ਸਾਹਿਬ ਨੂੰ ਆਪਣੇ ਘਰ ਵਿੱਚ ਲੈ ਕੇ ਆਉਂਦਾ। ਜਿਹੜੇ ਅਧੂਰੇ ਸੀ ਨਾ ਜੀ, ਉਹਨਾਂ ਦੀ ਹਿੰਮਤ ਹੀ ਨਹੀਂ ਪਈ ਜੀ। ਹੁਣ ਅੱਗੋਂ ਆਪ ਜੀ ਪ੍ਰਸੰਗ ਸਰਵਣ ਕਰੋ।
ਸਭ ਸਿੱਖ ਸੰਗਤਾਂ ਦੋਵੇਂ ਹੱਥ ਜੋੜੋ, ਗੱਜ ਕੇ ਆਖੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਸਭ ਸਿੱਖ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ, ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਜੀਨ ਤੁਰੰਗਨ ਪਾਏ ਸੁਹਾਏ। ਸੱਚੇ ਪਾਤਸ਼ਾਹ ਮਹਾਰਾਜ ਕੋਲ ਇੱਕ ਘੋੜਾ ਜੀ ਤੇ ਪੰਜ ਘੋੜੇ ਸਿੱਖਾਂ ਕੋਲ ਨੇ, ਛੇ ਘੋੜੇ ਨੇ ਜੀ। ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਘੋੜੇ ਤੇ ਕਾਠੀ ਪਵਾਈ, ਸਿੱਖਾਂ ਨੇ ਵੀ ਘੋੜਿਆਂ ਤੇ ਕਾਠੀਆਂ ਪਾਈਆਂ, ਤੇ ਮਹਾਰਾਜ ਸੱਚੇ ਪਾਤਸ਼ਾਹ ਹੁਣ ਚੀਕੇ ਪਿੰਡ ਤੋਂ ਅੱਗੇ ਵੱਧਦੇ ਵੱਧਦੇ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਰਸਤੇ ਵਿੱਚ ਤਾਰਦੇ ਹੋਏ ਜਾ ਰਹੇ ਨੇ। ਹਾਂਜੀ, ਭਏ ਅਰੂਢਨ ਪੰਥ ਸਿਧਾਏ, ਸਵਾਰ ਹੋ ਕੇ ਸੱਚੇ ਪਾਤਸ਼ਾਹ ਰਸਤੇ ਵਿੱਚ ਤੁਰ ਪਏ। ਰਸਤੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਭਾਵਨਾ ਰੱਖ ਕੇ ਗੁਰੂ ਜੀ ਦੇ ਦਰਸ਼ਨ ਕੀਤੇ ਉਹਨਾਂ ਬਹੁਤ ਪ੍ਰਾਪਤੀਆਂ ਕਰਦੀਆਂ ਜੀ। ਹਾਂਜੀ, ਇੱਕ ਦੋਏ ਮੰਜ਼ਿਲ ਦੀਰਗਾ ਚਾਲੇ, ਸੱਚੇ ਪਾਤਸ਼ਾਹ ਨੇ ਫਿਰ ਛੇਤੀ ਕਿਤੇ ਰਸਤੇ 'ਚ ਪੜਾਅ ਨਹੀਂ ਕੀਤਾ ਜੀ। ਦੋ ਵਾਰ ਤੇ ਗੁਰੂ ਸਾਹਿਬ ਨੇ ਲੰਮੀ ਲੰਮੀ ਮੰਜ਼ਿਲ ਤੈਅ ਕੀਤੀ ਜੀ, ਲੰਮੀ ਲੰਮੀ ਮੰਜ਼ਿਲ। ਸਾਰੀ ਸਾਰੀ ਦਿਹਾੜੀ ਸੱਚੇ ਪਾਤਸ਼ਾਹ ਮਹਾਰਾਜ ਨੇ ਸਫ਼ਰ ਕਰਨਾ ਅਤੇ ਕਿਤੇ ਵੀ ਨਾ ਰੁਕਣਾ ਜੀ। ਦੋ ਵਾਰ ਤੇ ਐਸਾ ਕੀਤਾ ਸੱਚੇ ਪਾਤਸ਼ਾਹ ਨੇ। ਹਾਂਜੀ, ਬੰਗਰ ਦੇਸ ਵਿਖੇ ਸਿੱਖ ਨਾਲੇ, ਉਸ ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਇਲਾਕਾ ਜਿਹਨੂੰ ਬੰਗਰ ਦਾ ਇਲਾਕਾ ਕਹਿੰਦੇ ਜੀ, ਮਹਾਰਾਜ ਉਸ ਬੰਗਰ ਦੇ ਇਲਾਕੇ ਵਿੱਚ ਆਪਣੇ ਪੰਜਾਂ ਸਿੱਖਾਂ ਦੇ ਸਮੇਤ ਪਹੁੰਚੇ ਨੇ ਸੱਚੇ ਪਾਤਸ਼ਾਹ। ਹਾਂਜੀ, ਖਰਕ ਗ੍ਰਾਮ ਨਰੇ ਗਰੋਧ ਬਿਸਾਲਾ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਬੰਗਰ ਇਲਾਕੇ ਦੇ ਵਿੱਚ ਇੱਕ ਪਿੰਡ ਹੈ ਜੀ, ਜਿਸ ਪਿੰਡ ਦਾ ਨਾਂ ਭਾਈ ਸੰਤੋਖ ਸਿੰਘ ਜੀ ਖੜਕ ਪਿੰਡ ਦੱਸਦੇ ਜੀ। ਖੜਕ ਪਿੰਡ ਦੇ ਵਿੱਚ ਇੱਕ ਬੋਹੜ ਹੈ ਜੀ, ਬੜਾ ਵੱਡਾ, ਪਿੰਡ ਦੇ ਬਾਹਰ ਵਾਲੇ ਪਾਸੇ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਉਸ ਬੋਹੜ ਦੇ ਹੇਠਾਂ ਬੈਠਣ ਦਾ ਫੁਰਨਾ ਗੁਰੂ ਜੀ ਨੇ ਬਣਾਇਆ ਜੀ। ਬੋਹੜ ਦੀ ਛਾਂ ਬੜੀ ਹੁੰਦੀ ਗੁਰਮੁਖੋ। ਹਾਂਜੀ, ਤਹਾਂ ਜਾਏ ਡੇਰਾ ਗੁਰ ਡਾਲਾ, ਮਹਾਰਾਜ ਉਸ ਬੋਹੜ ਦੀ ਛਾਂ ਹੇਠਾਂ ਸੱਜ ਗਏ, ਉੱਥੇ ਡੇਰਾ ਲਾਇਆ ਸੱਚੇ ਪਾਤਸ਼ਾਹ ਮਹਾਰਾਜ ਨੇ। ਹਾਂਜੀ, ਜੀਨ ਉਤਾਰੇ ਤ੍ਰਿਣ ਅਨਵਾਏ, ਘੋੜਿਆਂ ਤੋਂ ਕਾਠੀਆਂ ਲਾਹ ਦਿੱਤੀਆਂ ਗਈਆਂ ਜੀ, ਇਹਨਾਂ ਨੂੰ ਵੀ ਆਰਾਮ ਦੀ ਲੋੜ ਹੁੰਦੀ ਹੈ ਜੀ। ਹਾਂਜੀ, ਘੋੜਿਆਂ ਤੋਂ ਕਾਠੀਆਂ ਲਾਈਆਂ ਗਈਆਂ, ਉਹਨਾਂ ਨੂੰ ਦਾਣਾ ਹੋਰ ਇਹੋ ਜਿਹੀਆਂ ਚੀਜ਼ਾਂ ਛਕਾਈਆਂ ਗਈਆਂ। ਹਾਂਜੀ, ਦਈ ਨਿਹਾਰੀ ਹੈ ਤ੍ਰਿਪਤਾਏ, ਨਿਹਾਰੀ ਮਹਾਰਾਜ ਨੇ ਮੰਗਵਾ ਕੇ ਉਹਨਾਂ ਘੋੜਿਆਂ ਨੂੰ ਦਵਾਈ ਦੀ ਤੇ ਘੋੜੇ ਤ੍ਰਿਪਤ ਕੀਤੇ ਜੀ। ਜਿਵੇਂ ਆਪਾਂ ਗੱਡੀਆਂ ਦੀ ਚਿੰਤਾ ਕਰਦੇ ਹਾਂ ਨਾ ਜੀ, ਹਾਂਜੀ, ਗੱਡੀ ਵਿੱਚ ਪੈਟਰੋਲ ਚਾਹੀਦਾ ਜੀ ਜਾਣ ਵਾਸਤੇ, ਉਸ ਸਮੇਂ ਘੋੜੇ ਸੀਗੇ ਅਤੇ ਸੰਜੀਵ ਨੇ ਇਸ ਕਰਕੇ ਇਹਨਾਂ ਨੂੰ ਛਕਣ ਛਕਾਉਣ ਇਹਨਾਂ ਦਾ ਵੀ ਧਿਆਨ ਪੂਰਾ ਰੱਖਣਾ ਪੈਂਦਾ ਸੀ। ਮਹਾਰਾਜ ਘੋੜਿਆਂ ਨੂੰ ਵੀ ਪ੍ਰਸੰਨ ਰੱਖਦੇ ਹੁੰਦੇ ਸੀਗੇ ਜੀ। ਹਾਂਜੀ, ਕਰੀ ਵਾਯੋ ਬਹੁ ਭਾਂਤ ਅਹਾਰਾ, ਹਾਂਜੀ, ਖਾਨ ਪਾਨ ਕਰ ਭਏ ਪ੍ਰਕਾਰਾ। ਉੱਥੇ ਖੜਕ ਪਿੰਡ ਦੇ ਕੁਝ ਕੁ ਲੋਕ ਨਾ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਏ ਅਤੇ ਗੁਰੂ ਸਾਹਿਬ ਨੂੰ ਅਤੇ ਸਿੱਖਾਂ ਨੂੰ ਉਹਨਾਂ ਨੇ ਪ੍ਰਸ਼ਾਦਾ ਛਕਾਇਆ ਜੀ, ਖੁਸ਼ੀ ਲਈ ਉਹਨਾਂ ਗੁਰੂ ਸਾਹਿਬ ਜੀ ਦੀ। ਹਾਂਜੀ, ਆਨਿਓ ਪੰਚ ਤਾਹੇ ਪਰ ਬੈਸੇ, ਹਾਂਜੀ, ਸੰਗੀ ਸਿੱਖ ਬੋਲਿਓ ਤਬ ਐਸੇ। ਹੁਣ ਉੱਥੇ ਮਹਾਰਾਜ ਦੇ ਨਾਲ ਜਿਹੜੇ ਪੰਜ ਸਿੱਖ ਨੇ ਨਾ ਜੀ, ਪੰਜ ਸਿੱਖ, ਪੰਜਾਂ ਸਿੱਖਾਂ ਵਿੱਚੋਂ ਇੱਕ ਸਿੱਖ ਨੇ ਮਹਾਰਾਜ ਨੂੰ ਬੇਨਤੀ ਕੀਤੀ ਜੀ। ਭਾਈ ਸਾਹਿਬ ਨੇ ਨਾਮ ਨਹੀਂ ਲਿਖਿਆ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਉਦੈ ਜੀ ਅਤੇ ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਾ ਜੀ ਦੀ ਕੁੱਲ ਵਿੱਚੋਂ ਜੀ। ਉਹਨਾਂ ਵਿੱਚੋਂ ਇੱਕ ਸਿੱਖ ਨੇ ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ। ਹਾਂਜੀ, ਤੁਰਕਨ ਘਾਲ ਬੈਸਾਲੀ ਕਾਲੀ, ਮਹਾਰਾਜ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹਨਾਂ ਤੁਰਕਾਂ ਨੇ ਪੁਰਾਤਨ ਸਮੇਂ ਵਿੱਚ ਕਿਤੇ ਬਹੁਤ ਵੱਡੀ ਘਾਲਣਾ ਘਾਲੀ ਹੈ।
ਜਿਹੜੀ ਗੱਲ ਮੰਨਣ ਯੋਗ ਹੈ ਉਹ ਮੰਨਣੀ ਚਾਹੀਦੀ ਬੰਦੇ ਨੂੰ ਜੀ। ਹਾਂਜੀ ਅਮਨੀ ਰਾਜ ਤੇਜ ਵੱਡ ਨਾਲੀ, ਕਿਉਂ ਧਰਤੀ ਦੇ ਉੱਤੇ ਇਸ ਤਰ੍ਹਾਂ ਦਾ ਇਹ ਰਾਜ ਕਰ ਰਹੇ ਨੇ ਤੇ ਮੈਨੂੰ ਮਹਿਸੂਸ ਹੁੰਦਾ ਵੀ ਇਹਨਾਂ ਤੁਰਕਾਂ ਦਾ ਤੇਜ ਪ੍ਰਤਾਪ ਬੜਾ ਮਹਾਰਾਜ, ਇਹਨਾਂ ਤੁਰਕਾਂ ਦੀ ਭਗਤੀ ਬੜੀ। ਇੱਕ ਗੱਲ ਚੇਤਾ ਰੱਖੋ, ਕੋਈ ਵੱਡੀ ਪਦਵੀ ਤੇ ਬੈਠਾ ਹੈ ਜੀ, ਹਾਂਜੀ, ਜਾਂ ਕੋਈ ਰਾਜਾ ਬਣਿਆ, ਸਤਿਗੁਰੂ ਜੀ ਬਾਣੀ ਕਹਿੰਦੀ ਹੈ ਵੀ ਉਹਦਾ ਤੇਜ ਤਪ ਹੈਗਾ ਜੀ, ਭਜਨ ਹੈਗਾ ਜੀ, ਕੋਈ ਪਿਛਲਾ ਗੱਜ ਕੇ ਆਖੋ। ਵਾਹਿਗੁਰੂ, ਬਿਨਾਂ ਇਹਨਾਂ ਚੀਜ਼ਾਂ ਤੋਂ ਐਸੀਆਂ ਪਦਵੀਆਂ ਨਹੀਂ ਪ੍ਰਾਪਤ ਹੁੰਦੀਆਂ ਜੀ। ਰਾਜਿਆਂ ਦੇ ਬਾਰੇ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਦਾਨੰਗ ਪਰਾ ਪੂਰਬੇਣ ਪੁਚੰਤੇ ਮਹੀਪ ਤੇ, ਜਿਹੜੇ ਮਹੀਪ ਨੇ ਨਾ ਰਾਜੇ, ਉਹ ਪਿਛਲਾ ਕੀਤਾ ਹੋਇਆ ਦਾਨ ਕਹਿਣ ਲੱਗੇ ਭੋਗ ਰਹੇ ਨੇ। ਪਰ ਅਗਲੀ ਗੱਲ ਵੀ ਚੇਤਾ ਰੱਖਣ ਦੀ, ਦਾਨੰਗ ਪਰਾ ਪੂਰਬੇਣ ਪੁਚੰਤੇ ਮਹੀਪ ਤੇ ਵਿਪਰੀਤ ਬੁੱਧਿਅੰਗ ਮਾਰਤ ਲੋਕ ਹੈ। ਇਸ ਗੱਲ ਤੋਂ ਬਚਣਾ ਬੜਾ ਔਖਾ ਜੀ। ਜਿਹੜੀ ਬੁੱਧੀ ਹੈ ਨਾ ਜੀ, ਰਾਜ ਕਰਦਿਆਂ ਕਰਦਿਆਂ ਬੰਦੇ ਦੀ ਪੁੱਠੀ ਪੈ ਜਾਂਦੀ ਜੀ। ਸਤਿਕਾਰ ਜਰਨਾ ਬੜੀ ਵੱਡੀ ਗੱਲ ਹੈ ਜੀ। ਵਿਪਰੀਤ ਬੁੱਧਿਅੰਗ ਮਾਰਤ ਲੋਕ ਹੈ, ਨਾਨਕ ਚਿਰੰਕਾਲ ਦੁੱਖ ਭੋਗਤੇ। ਕਹਿਣ ਲੱਗੇ ਜਦੋਂ ਬੁੱਧੀ ਪੁੱਠੀ ਪੈ ਜੇ ਫਿਰ ਉਹ ਦੁੱਖ ਵੀ ਭੋਗਦੇ ਜੀ, ਦੁੱਖ ਵੀ ਭੋਗਦੇ ਜੀ। ਬੜੇ ਬੜੇ ਐਸੇ ਰਾਜੇ ਹੋਏ ਨੇ ਜਿਨ੍ਹਾਂ ਨੇ ਤਕਰੀਬਨ ਆਪਣੀ ਬੁੱਧੀ ਪਵਿੱਤਰ ਰੱਖੀ ਜੀ। ਗੱਜ ਕੇ ਆਖੋ ਵਾਹਿਗੁਰੂ। ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਆਪਾਂ ਲੈਂਦੇ ਹਾਂ, ਤੇਜ ਤਪ ਪ੍ਰਤਾਪ ਉਹਨਾਂ ਦਾ ਬਹੁਤ ਸੀਗਾ ਜੀ, ਇਸ ਗੱਲ ਵਿੱਚ ਸ਼ੱਕ ਕੋਈ ਨਹੀਂ ਜੀ। ਉਹਨਾਂ ਦੀ ਜ਼ਿੰਦਗੀ ਵਿੱਚ ਜੇ ਗਲਤੀ ਦੀ ਗੱਲ ਕਰੀਏ ਤਾਂ ਇੱਕ ਅੱਧੀ ਗਲਤੀ, ਬਾਕੀ ਗੁਣ ਬੜੇ ਹੈਗੇ ਜੀ ਉਹਨਾਂ ਵਿੱਚ ਜੀ। ਬਹੁਤ ਸਾਰੇ ਗੁਰੂ ਘਰਾਂ ਦੇ ਨਾਮ 'ਤੇ ਜਿਹੜੀ ਅੱਜ ਵੀ ਜ਼ਮੀਨ ਹੈ ਨਾ, ਉਹ ਮਹਾਰਾਜਾ ਰਣਜੀਤ ਸਿੰਘ ਨੇ ਉਸ ਸਮੇਂ ਗੁਰੂ ਘਰਾਂ ਦੇ ਨਾਮ ਲਿਖੀ ਸੀਗੀ ਜੀ। ਬਹੁਤ ਸਾਰੇ ਗੁਰੂ ਘਰ ਉਹਨਾਂ ਨੇ ਬਣਵਾਏ ਜੀ, ਅਤੇ ਸ਼ੇਰੇ ਪੰਜਾਬ ਉਹਨਾਂ ਨੂੰ ਆਖਿਆ ਜਾਂਦਾ ਜੀ। ਹਾਂਜੀ, ਇੱਥੋਂ ਤੱਕ ਲੋਕ ਮਹਾਰਾਜੇ ਰਣਜੀਤ ਸਿੰਘ ਨੂੰ ਪਾਰਸ ਕਹਿਣ ਲੱਗ ਪਏ ਸੀ। ਪਾਰਸ ਜੀ, ਪਾਰਸ ਕਹਿੰਦੇ ਜਿਹਨੂੰ ਛੂਹ ਕੇ ਲੋਇਆ ਸੋਹਣਾ ਬਣ ਜਾਂਦਾ ਜੀ। ਇੱਕ ਮਾਈ ਨੂੰ ਪਤਾ ਲੱਗਾ ਵੀ ਮਹਾਰਾਜਾ ਤੇ ਪਾਰਸ ਹੈ, ਅਤੇ ਉਹ ਆਪਣੇ ਉਹਦੇ ਕੋਲ ਲੋਇਆ ਹੋਰ ਤੇ ਕੋਈ ਹੈ ਨਹੀਂ ਸੀ, ਅਤੇ ਉਹ ਘਰ ਵਿੱਚ ਤਵਾ ਸੀਗਾ ਜੀ, ਇੱਕ ਜੀ ਕੁਦਰਤੀ ਕਿਤੇ ਪਿਆ ਸੀਗਾ ਜੀ। ਉਹ ਲੈ ਆਈ ਅਤੇ ਮਹਾਰਾਜੇ ਦੇ ਕੱਪੜਿਆਂ ਨਾਲ ਘਸਾਉਣ ਲੱਗ ਪਈ ਜੀ ਉਹ। ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਮਾਈ ਆਹ ਕੀ ਕਰ ਰਹੀ ਹੈ? ਕਹਿਣ ਲੱਗੇ, ਪੁੱਤ ਮੈਨੂੰ ਆਖਿਆ ਕਿਸੇ ਨੇ ਤੂੰ ਪਾਰਸ ਹੈਗਾ। ਕਹਿਣ ਲੱਗੇ, ਤੂੰ ਪਾਰਸ ਹੈ ਅਤੇ ਮੈਂ ਚਾਹੁੰਦੀ ਵੀ ਮੇਰਾ ਤਵਾ ਸੋਨੇ ਦਾ ਬਣ ਜੇ, ਮੈਂ ਅਮੀਰ ਹੋ ਜਾਂਗੀ। ਮਹਾਰਾਜੇ ਰਣਜੀਤ ਸਿੰਘ ਨੇ ਆਖਿਆ ਵੀ ਚਲੋ, ਕਹਿਣ ਵਾਲੇ ਨੇ ਕਹਿਤਾ, ਗੱਲ ਵੱਖਰੀ ਹੈ, ਇਹਦਾ ਤਵੇ ਦਾ ਭਾਰ ਵੇਖੋ ਅਤੇ ਜਿੰਨਾ ਭਾਰ ਬਣਦਾ ਉਨਾ ਸੋਨਾ ਦੇ ਦਿਓ। ਕਹਿਣ ਲੱਗੇ, ਇਹੋ ਇਹੋ ਜਿਹੇ ਵੀ ਹੋਏ ਜੀ। ਹਾਂਜੀ, ਗੁਰੂ ਕਿਰਪਾ ਕਰਦੇ ਜੇ ਸਿਰ 'ਤੇ ਸਤਿਗੁਰੂ ਦਾ ਹੱਥ ਹੋਵੇ ਨਾ ਜੀ, ਅਤੇ ਗੁਰਮੁਖੋ ਫਿਰ ਬੁੱਧੀ ਪਵਿੱਤਰ ਰਹਿੰਦੀ ਬੰਦੇ ਦੀ ਜੀ। ਮਹਾਰਾਜਾ ਰਣਜੀਤ ਸਿੰਘ ਸਤਿਪੁਰਸ਼ ਸਨ ਜੀ। ਇੱਕ ਅੱਧੀ ਗਲਤੀ ਦੀ ਬਹੁਤੀ ਵੱਡੀ ਗੱਲ ਨਹੀਂ ਹੁੰਦੀ ਜੀ ਗੁਰਮੁਖੋ, ਆਪਾਂ ਇੱਕ ਅੱਧੀ ਨੂੰ ਲੈ ਕੇ ਘੁੰਮਦੇ ਰਹਿੰਦੇ ਹਾਂ ਜੀ। ਸੱਚੇ ਪਾਤਸ਼ਾਹ ਗਰੀਬ ਨਿਵਾਜ ਮਹਾਰਾਜ ਨੂੰ ਸਿੱਖ ਕਹਿਣ ਲੱਗਾ ਉਹਨਾਂ ਪੰਜਾਂ ਸਿੱਖਾਂ ਵਿੱਚੋਂ, ਮਹਾਰਾਜ ਇਹ ਤੁਰਕ ਰਾਜ ਕਰ ਰਹੇ ਨੇ, ਇਹਨਾਂ ਦਾ ਕੋਈ ਪਿਛਲੀ ਭਗਤੀ ਬਹੁਤ ਜ਼ਿਆਦਾ ਜਿਹਦੇ ਕਰਕੇ ਇੰਨਾ ਵੱਡਾ ਰਾਜ ਕਰ ਰਹੇ ਨੇ? ਹਾਂਜੀ, ਨਹੀਂ ਮਵਾਸੈ ਕਿਤਹੂ ਕੋਈ, ਹਾਂਜੀ, ਹਾਲਾ ਭਰੇ ਨੰਮਰ ਸਿਰ ਹੋਈ। ਸੱਚੇ ਪਾਤਸ਼ਾਹ, ਕੋਈ ਵੀ ਇਹਨਾਂ ਦੇ ਆਕੀ ਨਹੀਂ ਹੁੰਦਾ, ਕੋਈ ਆਕੀ ਨਹੀਂ ਹੁੰਦਾ, ਹਰ ਕੋਈ ਇਹਨਾਂ ਦੀ ਅਧੀਨਗੀ ਮੰਨ ਲੈਂਦਾ। ਜਿਸ ਪਾਸੇ ਜਾਂਦੇ ਉਸੇ ਪਾਸੇ ਲੋਕ ਝੁੱਕ ਜਾਂਦੇ ਇਹਨਾਂ ਅੱਗੇ। ਹਾਂਜੀ, ਸੁਨਕਾ ਸਤਿਗੁਰ ਬਾਕ ਬਖਾਨਾ, ਗੱਜ ਕੇ ਆਖੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਮਹਾਰਾਜ ਸੱਚੇ ਪਾਤਸ਼ਾਹ ਸਿੱਖ ਵੱਲ ਵੇਖ ਕੇ ਨਾ ਉਸ ਸਿੱਖ ਨੂੰ ਸਮਝਾਉਣ ਲੱਗ ਪਏ। ਅੱਜ ਵਾਲੀ ਜਿਹੜੀ ਕਥਾ ਸੁਣੇਗਾ ਨਾ ਜੀ, ਇਹ ਕਥਾ ਮਤ ਸਮਝੋ ਪੁਰਾਤਨ ਆ ਅਤੇ ਉਸ ਸਮੇਂ ਦੇ ਰਾਜਿਆਂ ਦੀ ਹੈਗੀ, ਹੁਣ ਦੇ ਰਾਜਿਆਂ ਦੀ ਵੀ ਇਹੋ ਹੀ ਕਥਾ ਹੈਗੀ ਹੈ ਜੀ, ਹੁਣ ਦੇ ਲੀਡਰਾਂ ਦੀ ਵੀ ਇਹੋ ਹੀ ਕਥਾ ਹੈਗੀ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੱਖਾ
ਸਾਡੀ ਗੱਲ ਧਿਆਨ ਨਾਲ ਸੁਣ ਕਹਿਣ ਲੱਗੇ ਹਾਂਜੀ ਸਨੇ ਸਨੇ ਅਬ ਕਰ ਹੈ ਹਾਨਾ ਹੁਣ ਤੱਕ ਇਹਨਾਂ ਦੇ ਅੱਗੇ ਕੋਈ ਨਹੀਂ ਅੜਿਆ ਕਹਿਣ ਲੱਗੇ ਕੋਈ ਨਹੀਂ ਅੜਿਆ ਹੁਣ ਅਸੀਂ ਅੜਨਾ ਕਹਿਣ ਲੱਗੇ ਇਹਨਾਂ ਅੱਗੇ ਆਮ ਲੋਕਾਂ ਨੂੰ ਝੁਕਾ ਲੈਂਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਔਰੰਗਜ਼ੇਬ ਵਿੱਚ ਤਾਕਤ ਹੈਗੀ ਅਤੇ ਸਾਨੂੰ ਝੁਕਾ ਕੇ ਵਿਖਾਏ ਕਹਿਣ ਲੱਗੇ ਅਸੀਂ ਨਹੀਂ ਝੁਕਣਾ ਗੱਜ ਆਖੋ ਵਾਹਿਗੁਰੂ ਇਹ ਬੰਦਗੀ ਹੈ ਗੁਰਮੁਖੋ ਸਤਿਗੁਰੂ ਤਾਂ ਬਹੁਤ ਵੱਡੇ ਨੇ ਜਿਨ੍ਹਾਂ ਗੁਰਮੁਖਾਂ ਮਹਾਂਪੁਰਸ਼ਾਂ ਕੋਲ ਬੰਦਗੀ ਹੈ ਉਹ ਨਹੀਂ ਝੁਕਦੇ ਇਹਨਾਂ ਅੱਗੇ ਜੀ ਅਤੇ ਜਿਨ੍ਹਾਂ ਵਿੱਚ ਬੰਦਗੀ ਨਹੀਂ ਨਾ ਹੈਗੀ ਜੀ ਕੇਵਲ ਟੌਰ ਟਪੱਕਾ ਹੀ ਹੈ ਅਤੇ ਲੀਡਰ ਦੂਰ ਹੀ ਹੁੰਦਾ ਅਤੇ ਰਸਤੇ 'ਚ ਸੇਰਾ ਲੈ ਕੇ ਖਲੋ ਜਾਂਦੇ ਜੀ ਹਾਂਜੀ ਜਿਨ੍ਹਾਂ ਵਿੱਚ ਬੰਦਗੀ ਉਹ ਨਹੀਂ ਡਰਦੇ ਜੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਬਹੁਤ ਵੱਡੇ ਨੇ ਸਤਿਗੁਰੂ ਜੀ ਦੇ ਸਿੱਖਾਂ ਵਿੱਚ ਇਹੋ ਜਿਹੇ ਜਿਨ੍ਹਾਂ ਦੀ ਬੰਦਗੀ ਉਹ ਵੀ ਨਹੀਂ ਡਰਦੇ ਜੀ ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਸਿੱਖਾ ਔਰੰਗਜ਼ੇਬ ਦੇ ਅੱਗੇ ਅਸੀਂ ਅੜ ਕੇ ਵਿਖਾਵਾਂਗੇ ਕਹਿਣ ਲੱਗੇ ਹਰ ਕੋਈ ਝੁੱਕ ਜਾਂਦਾ ਨਾ ਕਹਿਣ ਲੱਗੇ ਹੁਣ ਇਹਨਾਂ ਦਾ ਹੌਲੀ ਹੌਲੀ ਤੇਜ ਪ੍ਰਤਾਪ ਨਾਸ ਕਰਾਂਗੇ ਕਹਿਣ ਲੱਗੇ ਹਾਂਜੀ ਪਾਪ ਵਡੇਰੇ ਕਹੋ ਨਿਤ ਲਾਗੇ ਹਾਂਜੀ ਭਏ ਅੰਧ ਦੁਰਮਤ ਚਿਤ ਪਾਗੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਔਰੰਗਜ਼ੇਬ ਦਿਨੋ ਦਿਨ ਪਾਪ ਕਰ ਰਿਹਾ ਦਿਨੋ ਦਿਨ ਕਹਿਣ ਲੱਗੇ ਕਈ ਬੰਦਿਆਂ ਦੀ ਜ਼ਿੰਦਗੀ ਸਾਧ ਸੰਗਤ ਦੀ ਹੁੰਦੀ ਐਸੀ ਹੈ ਉਹਨਾਂ ਕੋਲੋਂ ਦਿਨੋ ਦਿਨ ਪਾਪ ਹੋਣਗੇ ਅਤੇ ਪੁੰਨ ਦਾ ਕੰਮ ਨਹੀਂ ਕੋਈ ਹੋਏਗਾ ਜੀ ਅਤੇ ਕਈਆਂ ਦਾ ਜੀਵਨ ਐਸਾ ਹੁੰਦਾ ਵੀ ਦਿਨੋ ਦਿਨ ਪੁੰਨ ਹੀ ਹੋਣਗੇ ਪਾਪ ਕਰਮ ਕਿਤੇ ਇੱਕ ਅੱਧਾ ਹੋਏਗਾ ਜੀ ਮਹਾਰਾਜ ਕਹਿੰਦੇ ਸਿੱਖੋ ਔਰੰਗਜ਼ੇਬ ਕੋਲੋਂ ਦਿਨੋ ਦਿਨ ਪਾਪ ਹੋ ਰਹੇ ਦਿਨੋ ਦਿਨ ਕਹਿਣ ਲੱਗੇ ਹਾਂਜੀ ਤਪਨ ਮਹਾ ਤਪ ਧਰਮ ਕਮਾਵਨ ਹਾਂਜੀ ਜਾਂ ਤੇ ਰਾਜ ਸੋ ਤੇਜ ਵਧਾਵਨ ਤਪ ਕਰਕੇ ਪਿਛਲਾ ਤਪ ਹੈ ਕਹਿਣ ਲੱਗੇ ਇਹਨਾਂ ਤੁਰਕਾਂ ਦਾ ਉਸ ਤਪ ਕਰਕੇ ਕਹਿਣ ਲੱਗੇ ਇੰਨਾ ਵੱਡਾ ਰਾਜ ਇਹਨਾਂ ਦਾ ਵਧਿਆ ਜੇ ਆਸੇ ਪਾਸੇ ਸਾਰੇ ਪਾਸੇ ਰਾਜ ਸੀਗਾ ਜੀ ਗੱਜ ਕੇ ਆਖੋ ਵਾਹਿਗੁਰੂ ਕੋਈ ਕੌਂਸਲਰ ਵੀ ਬਣਦਾ ਨਾ ਜੀ ਮਹੱਲੇ ਦਾ ਅਤੇ ਕੋਈ ਨਾ ਕੋਈ ਹੁੰਦਾ ਜੀ ਉਹਦਾ ਚੰਗਾ ਪੁੰਨ ਜੀ ਐਵੇਂ ਨਹੀਂ ਇਹ ਚੀਜ਼ਾਂ ਮਿਲਦੀਆਂ ਜੀ ਹਾਂਜੀ ਮਹਾਰਾਜ ਕਹਿਣ ਲੱਗੇ ਇੰਨਾ ਵੱਡਾ ਰਾਜ ਕਰ ਰਿਹਾ ਔਰੰਗਜ਼ੇਬ ਤਪ ਤੇ ਕੋਈ ਪਿਛਲਾ ਹੈਗਾ ਕਹਿਣ ਲੱਗੇ ਹਾਂਜੀ ਹੋਹੇ ਪ੍ਰਥੀ ਪਤ ਫਲ ਕੋ ਪਾਵੈ ਪਿਛਲੇ ਤਪ ਕਰਕੇ ਬੰਦਾ ਰਾਜਾ ਬਣਦਾ ਮਹਾਰਾਜ ਕਹਿਣ ਲੱਗੇ ਗੱਜ ਕੇ ਆਖੋ ਵਾਹਿਗੁਰੂ ਪਿਛਲੇ ਤਪ ਕਰਕੇ ਬੰਦਾ ਰਾਜਾ ਬਣਦਾ ਉਵੇਂ ਰਾਜਾ ਨਹੀਂ ਬਣਿਆ ਜਾਂਦਾ ਜੀ ਹਾਂਜੀ ਨਿਰਪਤ ਬਣੇ ਪੁੰਨ ਧਰਮ ਕਮਾਵੈ ਤੇ ਜੇ ਰਾਜਾ ਬਣ ਕੇ ਬੰਦਾ ਧਰਮ ਕਮਾਉਂਦਾ ਰਹੇ ਜੀ ਧਰਮ ਕਮਾਉਂਦਾ ਰਹੇ ਧਰਮ ਦੇ ਕੰਮ ਕਰਦਾ ਰਹੇ ਹਾਂਜੀ ਕਰਹੇ ਨਿਆਉ ਨਹਿਤ ਲੋਭੀ ਬਣੈ ਰਾਜੇ ਵਾਸਤੇ ਸਾਧ ਸੰਗਤ ਦੀ ਧਰਮ ਹੀ ਬਣਨਾ ਕੀ ਹੈਗਾ ਭਲਾ ਗੱਜ ਕੇ ਆਖੋ ਵਾਹਿਗੁਰੂ ਕਰਹੇ ਨਿਆਉ ਸਭ ਤੋਂ ਪਹਿਲਾਂ ਰਾਜਾ ਇੱਕ ਅੱਖ ਨਾ ਵੇਖੇ ਜੀ ਸਾਰਿਆਂ ਨੂੰ ਜੀ ਰਾਜਾ ਨਿਆਂ ਕਰੇ ਜੀ ਰਾਜੇ ਦਾ ਸਭ ਤੋਂ ਵੱਡਾ ਧਰਮ ਇਹ ਹੈਗਾ ਜੀ ਜਿਹੜਾ ਰਾਜਾ ਬਣ ਜੇ ਉਹ ਨਿਆਉ ਕਰੇ ਜੀ ਹਾਂਜੀ ਅਤੇ ਨਹਿ ਲੋਭੀ ਬਣੈ ਲੋਭ ਨਾ ਕਰੇ ਭਾਵ ਰਿਸ਼ਵਤ ਨਾ ਲਏ ਜੀ ਅਤੇ ਅੱਜ ਦੇ ਸਮੇਂ 'ਚ ਮੈਂ ਤੁਹਾਨੂੰ ਦੱਸ ਰਿਹਾ ਕੋਈ ਵਿਰਲਾ ਜਿਹਦੇ ਉੱਤੇ ਰੱਬ ਦੀ ਮਿਹਰ ਹੋਏਗੀ ਅਤੇ ਵੱਡੀ ਪਦਵੀ 'ਤੇ ਪਹੁੰਚ ਕੇ ਉਹਨੇ ਇਸ ਤਰ੍ਹਾਂ ਨਾ ਕੀਤਾ ਹੋਵੇ ਨਹੀਂ ਤਾਂ ਸਭ ਇਸ ਗੇੜ ਵਿੱਚ ਫਸ ਜਾਂਦੇ ਜੀ ਆ ਕੇ ਜੀ ਜਿਹਦੇ 'ਤੇ ਰੱਬ ਦੀ ਮਿਹਰ ਹੋਏਗੀ ਉਹ ਬਚ ਜਾਏਗਾ ਜੀ ਨਹੀਂ ਤਾਂ ਇਸ ਗੇੜ 'ਚ ਫਸ ਜਾਂਦੇ ਜੀ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿ ਰਹੇ ਮਹਾਰਾਜ ਕਹਿੰਦੇ ਭਾਈ ਰਾਜਾ ਨਿਆਂ ਕਰੇ ਨਿਆਂ ਤੇ ਲੋਭੀ ਨਾ ਬਣੇ ਕਹਿਣ ਲੱਗੇ ਹਾਂਜੀ ਰੱਛਾ ਹੈ ਜਗਤ ਦਇਆ ਮਨ ਸਨੈ ਤੇ ਰਾਜੇ ਦਾ ਤੀਜਾ ਕੰਮ ਕੀ ਹੈਗਾ ਜੀ ਆਪਣੀ ਪਰਜਾ ਦੀ ਰਖਵਾਲੀ ਕਰੇ ਗੱਜ ਕੇ ਆਖੋ ਵਾਹਿਗੁਰੂ ਹੁਣ ਵਾਲੇ ਰਾਜੇ ਭਲਾ ਕੀ ਕਰਦੇ ਜੀ ਇਹ ਤੇ ਗਾਂ ਦੀਆਂ ਹੀ ਗੱਲਾਂ ਨੇ ਜੀ ਹਾਂਜੀ ਬਸ ਜਾਣਾ ਜੀ ਪਿੰਡਾਂ 'ਚ ਮੰਗਣੀਆਂ ਵੋਟਾਂ ਦੇ ਦਿਓ ਹਾਂਜੀ ਉਦੋਂ ਤਾਂ ਘਰ ਘਰ ਤੁਰੇ ਫਿਰਨਾ ਜੀ ਅਤੇ ਜਦੋਂ ਪਦਵੀ 'ਤੇ ਬਹਿ ਜਾਣਾ ਅਤੇ ਫਿਰ ਗੱਡੀ 'ਚੋਂ ਲੰਘੀ ਜਾਣਾ ਅਤੇ ਧੂੰਆਂ ਘੱਟਾ ਡਾਈ ਜਾਣਾ ਅਤੇ ਲੋਕਾਂ 'ਤੇ ਪਾਈ ਜਾਣਾ ਜੀ ਇਹ ਸੱਚੀ ਗੱਲ ਹੈਗੀ ਆ ਜੀ ਦੁਨੀਆ ਦੀ ਰੱਖਿਆ ਕੀ ਫਿਰ ਤਾਂ ਆਪਣੀ ਰੱਖਿਆ ਦੀ ਚਿੰਤਾ ਪੈ ਜਾਂਦੀ ਜੀ ਕਿੰਨਾ ਅਮਲਾ ਲਾ ਕੇ ਰੱਖਿਆ ਹੁੰਦਾ ਜੀ ਉਹਨਾਂ ਨੇ ਹਾਂਜੀ
महाराज सच्चे पातशाह कहन लगे गुरु तेग बहादुर साहब, गज के आखो तन गुरु तेग बहादुर साहब जी। धन श्री गुरु तेग बहादुर साहब, रक्षा है जगत। महाराज कहते जगत की रक्षा करे, प्रजा की रक्षा करे, दया मन सनै ते मन विच दया धारण करके रखे जी। ते औखी गल हैगी जी, पदवी ते बंदा बह जे ते किसे ते दया कर दे जी। हाँ जी, हो सकता दूजा काम ते कर दे, दया नहीं है कर दे जी बाद चो। हाँ जी, दुख निवार है सुख को देह। महाराज कहते राजे दा पंजवा काम पता की है? पंजवा दुख निवार है। राजा किसे दा दुख दूर करन दा जतन करे, गज के आखो वाहेगुरु। वैसे दुनिया के राजिया तो ते आस रखनी नहीं चाहिए जी, तकरीबन पदवी पा के एहो जे हो जाते जी। कहे राजे दे घर पुत नहीं सी हैगा जी, कज के आखो वाहेगुरु। ते कहे तांत्रिक ने कह दिता भी तू ना कहे बच्चे दी बलि दे दे तो तेरे घर पुत हो जाएगा जी। हाँ जी, वो तैयार हो गया जी, टिंडोरा पिटवाया भी कोई अपना बच्चा दवे ते पैसे ले ले। माँ प्यो बड़े गरीब ही, उन्हें बच्चा देता भी दे दे बलि जी। हाँ जी, बच्चा किते नाम जपता हीगा, शुभ सिख्या ही उहदे कोल जी। बलि देण लगे ना जी, ते बच्चे नूं पुछिया भी कुछ करना? बच्चा कहिंदा कुछ करना मैं। कहिंदे की कहन लगे? कर लैन दिओ। उन्हें तीन ढेरियां बनाईयां जी, तीन ढेरियां जी। हाँ जी, मिट्टी दियां तीन ढेरियां ला के ना जी, पहली ढेरी दे ना जी पैर मार के ते ढा दित्ती जी ढेरी जी। दूजी ढेरी ते भी पैर मारिया ते ढा दित्ती, ते तीजी ना ढावे, कद के आखो वाहेगुरु। तीजी ना ढावे जी, वजीर कहन लगा भी ये बच्चा कुछ कर रहा जेड़ा ये तीजी ढेरी नहीं ढा रहा। वो पुछदा ये की? कहन लगे दस दिन बच्चे की रखिया वो माँ प्यो ने करनी होंगी है। माँ प्यो ने तो पैसे खातर पहला ही मैनू वेच दिता, माँ प्यो की ढेरी ढा दी। कहन लगा आपां नू माँ प्यो ते भी भरोसा नहीं है। माँ प्यो तो बाद राजे लोग जेड़े ना वो रखिया कर दे, राजा ते आप बलि लै रहा, मेरी बलि दे रहा, गज के आखो वाहेगुरु। राजे ने मैनू खरीद लिया ते राजे ने मैनू मरवा देना, राजा ते आप ओह जा काम कर रहा। ते वजीर कहन लगा भी आ तीजी ढेरी कादी है? कहन लगा तीजी ढेरी श्री परमेश्वर वाहेगुरु जी दी है। कहन लगे अजे वाहेगुरु ने नहीं जवाब दिता। कहन लगे ओदी ढेरी मैं रखी है, अजे परमेश्वर का कोई नहीं पता। वजीर कहन लगा राजा जी बच्चा बड़ा स्याणा है, है भगत बच्चा है, जेड़ा जमदया इन्नी स्याणप रख के बैठा, मारना जरूर, तुही पोती इनू बना लो। कहन लगे राजा कहन लगा गल तेरी ठीक है, पर गुरमुखो जे उस बच्चे का बचा होया तो परमेश्वर करके होया जी। राजा तो तैयार सीगा जी, परमेश्वर ने कृपा करती, राजे दे मन मेहर पा दित्ती जी। महाराज सच्चे पातशाह कहन लगे जेडे राजे ने ना राजे वो कोशिश करन किसे दा दुख दूर करन दा जतन करन दी जिन्ना को हो सके, ते सुख देन जी किसे नू। हां जी, उचित प्रजा ते धन को लेह, ते गज के आखो वाहेगुरु वाहेगुरु। उचित धन लैण जी, जिन्ना क बणदा ਉਹਨਾਂ ਕ ਲੈ ਲੈਣ, ਬਾਕੀ ਦੇਣ ਦਾ ਯਤਨ ਕਰਨ। ਰੱਬ ਨੇ ਉਹਨਾਂ ਨੂੰ ਇੰਨਾ ਕੁਝ ਦਿੱਤਾ। ਹਾਂਜੀ, ਤਸਕਰ ਬਟ ਪਾਰਨ ਕੋ ਮਾਰ ਹੈ, ਰਾਜੇ ਨੂੰ ਚਾਹੀਦਾ ਚੋਰਾਂ ਨੂੰ ਮਾਰਨਾ। ਹਾਂਜੀ, ਤੇ ਧਾੜਵੀਆਂ ਨੂੰ ਮਾਰਨਾ ਚਾਹੀਦਾ ਰਾਜਿਆਂ ਨੂੰ, ਪਰ ਰਾਜੇ ਤੇ ਪੁੱਠੇ ਜੀ, ਲੋਕਾਂ ਤੇ ਰਾਜ ਕਰਨ ਲਈ ਆਪ ਚੋਰ ਰੱਖੇ ਹੁੰਦੇ ਰਾਜਿਆਂ ਨੇ ਜੀ। ਹਾਂਜੀ, ਤਾਂ ਕਿ ਡਰ ਤਬਕਾ ਬਣਿਆ ਰਹੇ ਲੋਕਾਂ ਵਿੱਚ ਜੀ। ਹਾਂਜੀ, ਇਤਿਆਦਿਕ ਗਨ ਬਿਗਨ ਬਿਦਾਰ ਹੈ, ਇਸ ਤਰੀਕੇ ਦੇ ਰਾਜੇ ਅੰਦਰ ਗੁਣ ਹੋਣੇ ਚਾਹੀਦੇ ਜੀ, ਚੰਗੇ ਰਾਜੇ ਅੰਦਰ ਜੀ। ਕੋਈ ਹੋਏਗਾ ਚੰਗਾ ਰਾਜਾ ਜੀ ਜਿਹਦੇ ਅੰਦਰ ਇਹੋ ਜਿਹੇ ਗੁਣ ਹੋਣਗੇ ਜੀ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰਾਜਾ ਨਿਆਂ ਕਰੇ, ਰਾਜਾ ਲੋਭੀ ਨਾ ਬਣੇ, ਰਾਜਾ ਰੱਖਿਆ ਕਰੇ, ਰਾਜਾ ਮਨ ਵਿੱਚ ਦਇਆ ਰੱਖੇ, ਰਾਜਾ ਦੁੱਖ ਦੂਰ ਕਰਨ ਦਾ ਯਤਨ ਕਰੇ, ਰਾਜਾ ਦੂਜਿਆਂ ਨੂੰ ਸੁੱਖ ਦੇਵੇ,
ਤੇ ਕਿਸੇ ਕੋਲੋਂ ਮਾਇਆ ਨਾ ਲਵੇ ਕਹਿਣ ਲੱਗੇ। ਇਹ ਰਾਜਿਆਂ 'ਚ ਗੁਣ ਹੋਣੇ ਚਾਹੀਦੇ ਜੀ। ਹਾਂਜੀ, ਅਤੇ ਹੁਣ ਦੇ ਲੀਡਰਾਂ ਨੂੰ ਬਿਠਾ ਕੇ ਕਥਾ ਸੁਣਾਉਣੀ ਚਾਹੀਦੀ ਹੈ ਜੀ। ਅੱਜ ਕਿਹਾ ਕੋ ਵਾਹਿਗੁਰੂ ਵੀ ਆਹ ਸੁਣ ਲਓ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕੀ ਕਹਿ ਰਹੇ ਜੇ। ਹਾਂਜੀ, ਤਿਸ ਕੀ ਕੁੱਲ ਤੇ ਰਾਜ ਨਾ ਜਾਏ। ਇਹੋ ਜਿਹਾ ਕੰਮ ਜਿਹੜਾ ਕਰੇਗਾ ਨਾ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਹਦੀ ਕੁੱਲ 'ਚੋਂ ਰਾਜ ਭਾਗ ਨਹੀਂ ਜਾਏਗਾ ਕਹਿਣ ਲੱਗੇ। ਉਹਦੀ ਕੁੱਲ 'ਚੋਂ ਨਹੀਂ ਜਾਏਗਾ ਜਿਹੜਾ ਇਹੋ ਜਿਹਾ ਕੰਮ ਕਰੇਗਾ, ਦਇਆ ਕਰੇਗਾ, ਲੋਕਾਂ ਦਾ ਭਲਾ ਕਰੇਗਾ, ਦਇਆ ਕਰੇਗਾ, ਦੁੱਖ ਦੂਰ ਕਰਨ ਦਾ ਯਤਨ ਕਰੇਗਾ, ਉਹਦੀ ਕੁੱਲ 'ਚੋਂ ਰਾਜ ਨਹੀਂ ਜਾਏਗਾ ਕਹਿਣ ਲੱਗੇ। ਹਾਂਜੀ, ਜਥਾ ਯੋਗ ਜੋ ਧਰਮ ਚਲਾਏ। ਤੇ ਬਾਕੀ ਜਥਾ ਯੋਗ ਧਰਮ ਚਲਾਵੇ ਜੀ। ਜਥਾ ਯੋਗ ਦਾ ਅਰਥ ਸਮਝ ਲਓ, ਕੱਜ ਕੇ ਆਖੋ ਵਾਹਿਗੁਰੂ। ਇਹ ਨਹੀਂ ਵੀ ਸਿੱਖਾਂ ਨਾਲ ਵੈਰ ਕਰੀ ਜਾਣਾ ਤੇ ਦੂਜਿਆਂ ਨੂੰ ਕਰੀ ਜਾਣਾ ਜੀ, ਜਾਂ ਦੂਜਿਆਂ ਨਾਲ ਵੈਰ ਕਰਨਾ ਤੇ ਸਿੱਖਾਂ ਨੂੰ ਚੜ੍ਹਾਈ ਜਾਣਾ ਜੀ, ਬਿਲਕੁਲ ਨਹੀਂ ਜੀ। ਜਥਾ ਯੋਗ, ਜਥਾ ਯੋਗ ਦਾ ਅਰਥ ਹੈ ਬਣ ਦਾ ਸਤਿਕਾਰ ਹਰ ਇੱਕ ਨੂੰ ਦਵੇ ਜੀ। ਉਹ ਜੀ ਹਰ ਧਰਮ ਦਾ ਉਹ ਸਤਿਕਾਰ ਕਰੇ, ਇਹ ਰਾਜਿਆਂ ਦਾ ਕੰਮ ਹੈਗਾ ਕਹਿਣ ਲੱਗੇ। ਹਾਂਜੀ, ਜਿਨਹੋ ਪ੍ਰਥਮ ਤਪ ਕਰ ਭੇ ਰਾਜਾ। ਹਾਂਜੀ, ਰਾਜ ਪਾਏ ਪੁੰਨ ਲੱਗੇ ਕੋ। ਮਹਾਰਾਜ ਕਹਿੰਦੇ ਪਿਛਲੇ ਤਪ ਕਰਕੇ ਰਾਜਾ ਤੇ ਬੰਦਾ ਬਣ ਗਿਆ, ਪਰ ਰਾਜਾ ਬਣ ਕੇ ਕੰਮ ਕਰਨ ਲੱਗ ਪਿਆ ਮਾੜੇ। ਹਾਂਜੀ, ਬਿਸ਼ਨ ਭੋਗ ਮੈਂ ਬਹੁ ਗਲਤ ਆਨੇ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਕਿਹੜੇ ਕੰਮ ਜੀ? ਬਹੁਤੀ ਮਾਇਆ ਆ ਗਈ ਜੀ, ਵਿਸ਼ੇ ਭੋਗਣ ਲੱਗ ਪਿਆ ਜੀ, ਗਲਤਾਨ ਹੋ ਗਿਆ ਕਹਿਣ ਲੱਗੇ ਇਹਨਾਂ ਚੀਜ਼ਾਂ 'ਚ। ਹਾਂਜੀ, ਪ੍ਰਜਾ ਕਸ਼ਟ ਕੋ ਸੁਨਹੇ ਨਾ ਜਾਣੇ। ਤੇ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਤੇ ਦੁਨੀਆਂ ਦੇ ਦੁੱਖ ਤਕਲੀਫ਼ ਸੁਣ ਕੇ ਰਾਜੀ ਨਾ ਹੋਏ ਕਹਿਣ ਲੱਗੇ। ਹਾਂਜੀ, ਦੁਨੀਆਂ ਦੇ ਦੁੱਖ ਤਕਲੀਫ ਨਾ ਸੁਣੇ, ਲੋਕਾਂ ਨੂੰ ਤੰਗ ਕਰੇ ਜੀ। ਸਾਰ ਕਿਤਾਬ ਲਈ ਗ੍ਰੰਥ 'ਚ ਪਤਾ ਕੀ ਲਿਖਿਆ ਜੀ? ਇਹੋ ਜਿਹੇ ਦੇਸ਼ 'ਚ ਨਹੀਂ ਰਹਿਣਾ ਚਾਹੀਦਾ ਜਿੱਥੋਂ ਦੇ ਰਾਜੇ ਮਾੜੇ ਹੋਣ ਕਹਿਣ ਲੱਗੇ। ਰੋਜ਼ ਦਾ ਹੀ ਦੁੱਖ ਹੈ ਕਹਿਣ ਲੱਗੇ, ਰੋਜ਼ ਦਾ ਹੀ ਦੁੱਖ ਹੈ ਜੀ। ਹਾਂਜੀ, ਜਿਉਂ ਕਿਉਂ ਕਰ ਲੈ ਧਨ ਕੋ ਛੀਨ। ਤੇ ਕਹਿਣ ਲੱਗੇ ਜੇ ਰਾਜਾ ਲੋਕਾਂ ਦਾ ਧਨ ਖੋਹਣ ਦੀ ਇੱਛਾ ਰੱਖੇ ਜੀ, ਤਕਰੀਬਨ ਵੱਡੇ ਵੱਡੇ ਮਾਲ ਬਣਾ ਲੈਂਦੇ ਜੀ ਲੋਕਾਂ ਦਾ ਧਨ ਖੋ ਖੋ ਕੇ। ਹਾਂਜੀ, ਦਇਆ ਨਾ ਠਾਨ ਹੈ ਦੇਖ ਹੈ ਦੀਨ। ਗਰੀਬ ਨੂੰ ਵੇਖ ਕੇ ਰਾਜਾ ਦਇਆ ਹੀ ਕੋਈ ਨਾ ਕਰੇ ਜੀ। ਅੱਜ ਕੇ ਆਖੋ ਵਾਹਿਗੁਰੂ ਮਾਫ ਕਰਿਓ, ਗਰੀਬ ਬੰਦੇ ਨੂੰ ਨੌਕਰੀ ਦੇ ਕੇ ਰਾਜੀ ਨਹੀਂ ਹੈਗੇ ਜੀ। ਹਾਂਜੀ, ਗਰੀਬ ਨੂੰ ਵੇਖ ਕੇ ਦਇਆ ਹੀ ਨਾ ਕਰੇ ਮਹਾਰਾਜ ਕਹਿਣ ਲੱਗੇ। ਹਾਂਜੀ, ਇਮ ਤਿੰਨ ਪਰ ਅਨੁਮਾਨ ਕਰੀਜੈ। ਮਹਾਰਾਜ ਕਹਿਣ ਲੱਗੇ ਅਨੁਮਾਨ ਲਾ ਲਿਓ ਆਪੇ ਹੀ। ਅੱਜ ਕੇ ਆਖੋ ਵਾਹਿਗੁਰੂ, ਅੰਦਾਜ਼ਾ ਲਾ ਲਿਓ ਆਪੇ ਕਹਿਣ ਲੱਗੇ, ਤੁਹਾਨੂੰ ਹੋਰ ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ ਹੈਗੀ। ਰਾਜਾ ਦੁੱਖ ਨਾ ਸੁਣੇ, ਰਾਜਾ ਪ੍ਰਜਾ ਨੂੰ ਦੁੱਖ ਦੇਣਾ ਸ਼ੁਰੂ ਹੋ ਜੇ ਤੇ ਰਾਜਾ ਰਿਸ਼ਵਤ ਲੈਣੀ ਕਰ ਸ਼ੁਰੂ ਹੋ ਜੇ, ਕਹਿਣ ਲੱਗੇ ਇੱਕ ਅਨੁਮਾਨ ਆਪੇ ਲਾ ਲਿਓ। ਹਾਂਜੀ, ਦਿਨ ਪਤ ਰਾਜ ਤੇਜ ਇਨ ਛੀਜੈ। ਦਿਨੋ ਦਿਨੋ ਉਹਦਾ ਤੇਜ ਪ੍ਰਤਾਪ ਘਟਣਾ ਸ਼ੁਰੂ ਹੋ ਜਾਏਗਾ ਕਹਿਣ ਲੱਗੇ। ਦਿਨੋ ਦਿਨ ਤੇਜ ਪ੍ਰਤਾਪ ਉਹਦਾ ਘਟਣਾ ਸ਼ੁਰੂ ਹੋ ਜਾਏਗਾ ਤੇ ਕਰਦਿਆਂ ਕਰਦਿਆਂ ਇੱਕ ਦਿਨ ਖਤਮ ਹੋ ਜਾਏਗਾ ਕਹਿਣ ਲੱਗੇ। ਦਿਨੋ ਦਿਨ ਉਹਦਾ ਰਾਜ ਭਾਗ ਖਤਮ ਹੋਣਾ ਸ਼ੁਰੂ ਹੋ ਜਾਏਗਾ ਜੀ। ਹਾਂਜੀ, ਪ੍ਰਥਮ ਤੁਰਕ ਛੇਤ ਪਤ ਜੇ ਭਏ। ਹਾਂਜੀ, ਸਭ ਨਰ ਨਾਰ ਨਿਆਉ ਕੋ ਕੀਏ। ਅੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਇਹੋ ਜਿਹੀ ਗੱਲ ਨਹੀਂ ਹੈ, ਸੱਚੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਸਿੱਖਾਂ ਨੂੰ ਦੱਸ ਰਹੇ। ਮਹਾਰਾਜ ਕਹਿੰਦੇ ਜਿਹੜੇ ਪਹਿਲੇ ਤੁਰਕ ਰਾਜੇ ਹੋਏ ਨੇ ਨਾ, ਉਹ ਬੜੇ ਚੰਗੇ ਵੀ ਹੋਏ ਨੇ ਕਹਿਣ ਲੱਗੇ। ਅਕਬਰ ਧਰਮੀ ਬੰਦਾ ਸੀਗਾ ਜੀ। ਅੱਜ ਕੇ ਆਖੋ ਵਾਹਿਗੁਰੂ। ਜੇ ਨਾ ਧਰਮੀ ਹੁੰਦਾ ਤੇ ਗੋਇੰਦਵਾਲ ਸਾਹਿਬ ਨੰਗੇ ਚਰਨ ਮਹਾਰਾਜ ਦੇ ਦਰਸ਼ਨ ਕਰਨ ਨਾ ਆਉਂਦਾ ਜੀ। ਸੰਗਤ ਵਿੱਚ ਬੈਠ ਕੇ ਅਕਬਰ ਨੇ ਪ੍ਰਸ਼ਾਦਾ ਛਕਿਆ ਜੀ, ਸੰਗਤ ਵਿੱਚ ਬੈਠ ਕੇ ਜੀ। ਧਰਮੀ ਸੀ ਨਾ ਜੀ, ਆਇਆ ਜੀ। ਅਜੇ ਕਿ ਉਸ ਸਮੇਂ ਜਿਹੜੇ ਕਈ ਝੋਲੀ ਚੁੱਕ ਸੀ ਨਾ ਜੀ, ਉਹਨਾਂ ਅਕਬਰ ਵਾਸਤੇ ਕੱਪੜੇ ਵਿਛਾ ਦਿੱਤੇ ਜੀ ਰਸਤੇ ਵਿੱਚ, ਵੀ ਅਕਬਰ ਨੇ ਆਉਣਾ ਤੇ ਰਸਤੇ 'ਚ ਕੱਪੜੇ ਵਿਛਾ ਦਈਏ। ਤੇ ਜਦੋਂ ਅਕਬਰ ਆਇਆ ਉਹਨੇ ਪਹਿਲਾਂ ਕੱਪੜੇ ਚੁਕਾਏ ਸੀ, ਚੁੱਕੋ ਕਹਿਣ ਲੱਗਾ ਨੰਗੇ ਚਰਨ। ਉਵੇਂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਆਇਆ ਜੀ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸਿੱਖਾਂ ਨੂੰ ਕਹਿਣ ਲੱਗੇ, ਸਿੱਖੋ ਕਈ ਤੁਰਕ ਰਾਜੇ ਚੰਗੇ ਵੀ ਬੜੇ ਹੋਏ ਕਹਿਣ ਲੱਗੇ। ਗੱਜ ਕੇ ਆਖੋ ਵਾਹਿਗੁਰੂ। ਸਭ ਨਰ ਨਾਰ ਨਿਆਉ ਜੋ ਕੀਓ, ਜਿੰਨਾ ਇਸਤਰੀ ਪੁਰਸ਼ ਸਾਰਿਆਂ ਦੇ ਬਰਾਬਰ
ਵਤੀਰਾ ਇੱਕ ਰੱਖਿਆ ਜੀ, ਨਿਆਂ ਕੀਤਾ ਲੋਕਾਂ ਨਾਲ। ਹਾਂਜੀ, ਹਿੰਦੂ ਮੁਸਲਮਾਨ ਸਮੁਦਾਇ ਜਿਨ੍ਹਾਂ ਹਿੰਦੂਆਂ ਦਾ ਵੀ ਸਤਿਕਾਰ ਕੀਤਾ ਤੇ ਮੁਸਲਮਾਨਾਂ ਦਾ ਵੀ ਸਤਿਕਾਰ ਕੀਤਾ ਜੀ। ਹਾਂਜੀ, ਸਭ ਇਮਾਨ ਪਰ ਰਾਖ ਟਿਕਾਏ ਤੇ ਜਿੰਨੇ ਧਰਮ ਸਨ ਉਹਨਾਂ ਉੱਤੇ ਸ਼ਰਧਾ ਰੱਖੀ ਜੀ। ਉਹਨੇ ਗੱਜ ਕੇ ਆਖੋ ਵਾਹਿਗੁਰੂ। ਤੇ ਗੁਰਮੁਖੋ, ਮੈਂ ਸੱਚੀ ਗੱਲ ਕਰ ਰਿਹਾ ਜੀ, ਜਿੱਥੇ ਗੋਇੰਦਵਾਲ ਸਾਹਿਬ ਅਕਬਰ ਬਾਦਸ਼ਾਹ ਆਇਆ ਨਾ ਜੀ, ਤੇ ਉਹ ਵੈਸ਼ਨੋ ਦੇਵੀ ਵੀ ਜਾਂਦਾ ਹੁੰਦਾ ਸੀਗਾ ਜੀ। ਕਿਉਂ? ਰਾਜਾ ਸੀ ਨਾ ਜੀ ਉਹ, ਜੀ ਰਾਜਾ ਸੀਗਾ ਤੇ ਉਹ ਬਰਾਬਰ ਰੱਖਦਾ ਹੁੰਦਾ ਸੀ ਕੰਮ ਸਾਰਾ ਜੀ, ਬਰਾਬਰ ਰੱਖਦਾ ਸੀ ਕੰਮ ਜੀ। ਮਹਾਰਾਜ ਕਹਿਣ ਲੱਗੇ, ਪਿਛਲੇ ਰਾਜੇ ਜਿਹੜੇ ਇਹਨਾਂ ਦੇ ਹੋਏ ਨੇ ਉਹ ਸਾਰਿਆਂ ਦਾ ਮਾਣ ਸਨਮਾਨ ਰੱਖਦੇ ਹੁੰਦੇ ਸੀ, ਤੇ ਹੁਣ ਸਾਡੇ ਨਾਲ ਹੀ ਇੱਕ ਅੱਖ ਨਾਲ ਇਹ ਵੇਖਣਾ ਸ਼ੁਰੂ ਹੋ ਗਏ ਸਾਨੂੰ ਜੀ। ਗੱਜ ਕੇ ਆਖੋ ਵਾਹਿਗੁਰੂ। ਮਾਫ ਕਰਿਓ, ਜੂਨ ਦਾ ਮਹੀਨਾ ਸ਼ੁਰੂ ਹੋ ਜਾਣਾ ਜੀ, ਕੱਲ ਸ਼ੁਰੂ ਹੋ ਜਾਣਾ ਜੀ। ਹਾਂਜੀ, ਅੱਜ ਤੱਕ 84 ਦਾ ਨਿਆਂ ਨਹੀਂ ਇਹਨਾਂ ਲੋਕਾਂ ਦਿੱਤਾ ਜੀ, ਅੱਜ ਤੱਕ ਨਹੀਂ ਦਿੱਤਾ ਜੀ। ਕੀ ਆਖਾਂਗੇ ਜੀ ਇਹਨਾਂ ਨੂੰ ਜੀ? ਹਾਂਜੀ, ਇੱਕ ਅੱਖ ਨਾਲ ਨਹੀਂ ਵੇਖਦੇ ਜੀ। ਪਹਿਲੇ ਤੁਰਕ ਰਾਜੇ ਜਿਹੜੇ ਹੋਏ, ਮਹਾਰਾਜ ਕਹਿੰਦੇ ਇੱਕ ਅੱਖ ਨਾਲ ਵੇਖਦੇ ਸੀਗੇ ਅਕਬਰ ਵਰਗੇ। ਹਾਂਜੀ, ਅਬ ਨੋ ਰੰਗ ਬੜ ਕੋ ਮਤ ਉਠਾਈ। ਪਰ ਹੁਣ ਔਰੰਗਜ਼ੇਬ ਨੇ, ਮਹਾਰਾਜ ਕਹਿਣ ਲੱਗੇ, ਅੱਤ ਚੁੱਕ ਲਈ, ਅੱਤ ਕਹਿਣ ਲੱਗੇ। ਹਾਂਜੀ, ਹਿੰਦੂ ਧਰਮ ਦੇਤ ਬਿਨ ਸਾਈ, ਦੂਜਾ ਧਰਮ ਜਿਹੜਾ ਉਹਦਾ ਧਰਮ ਨਹੀਂ ਹੈ, ਆਪ ਉਹ ਤੁਰਕ ਹੈ ਤੇ ਦੂਜਾ ਹਿੰਦੂ ਧਰਮ ਹੈ, ਉਹਨੂੰ ਤੇ ਵੇਖਣਾ ਨਹੀਂ ਚਾਹੁੰਦਾ, ਕਹਿਣ ਲੱਗੇ। ਹਾਂਜੀ, ਜਬਰੀ ਕਰੇ ਜ਼ੁਲਮ ਮਧ ਮਾਨੀ, ਹਾਂਜੀ ਪੀੜਤ ਪ੍ਰਜਾ ਤਰਾਸ ਕੋ ਠਾਨੀ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ, ਤੁਸੀਂ ਕਹਿੰਦੇ ਉਹਦੇ ਅੱਗੇ ਅੜਦਾ ਕੋਈ ਨਹੀਂ, ਅੜੇ ਕੌਣ? ਕਹਿਣ ਲੱਗੇ, ਉੱਤੋਂ ਉੱਤੋਂ ਨਹੀਂ ਕੋਈ ਬੋਲਦਾ, ਅੰਦਰੋਂ ਸਾਰੇ ਦੁਖੀ ਨੇ, ਕਹਿਣ ਲੱਗੇ ਉਹਦੇ ਤੋਂ, ਸਭ ਦੁਖੀ ਨੇ ਉਹਦੇ ਤੋਂ। ਹਾਂਜੀ, ਜਾਂ ਤੇ ਜਾਣਿਓ ਜਾਏ ਬਿੰਦਤ ਹੀ। ਮਹਾਰਾਜ ਕਹਿੰਦੇ, ਸਿੱਖੋ ਇੱਕ ਗੱਲ ਸੁਣ ਲਓ, ਹੁਣ ਤੁਰਕ ਬਹੁਤਾ ਸਮਾਂ ਇਸ ਧਰਤੀ ਤੇ ਰਾਜ ਨਹੀਂ ਕਰਨਗੇ, ਕਹਿਣ ਲੱਗੇ, ਤੇ ਵੇਖ ਲਓ ਭਾਵੇਂ ਜਿਹਦਾ ਮਰਜ਼ੀ ਬਾਅਦ ਚੋਂ ਰਾਜ ਆਇਆ, ਤੁਰਕਾਂ ਦਾ ਨਹੀਂ ਆਇਆ ਜੀ। ਹਾਂਜੀ, ਮਹਾਰਾਜ ਕਹਿੰਦੇ, ਤੁਰਕਾਂ ਨੇ ਹੁਣ ਬਹੁਤਾ ਸਮਾਂ ਰਾਜ ਨਹੀਂ ਕਰਨਾ, ਤੇਜ ਤਪ ਤੇ ਇਹਨਾਂ ਦਾ ਹੈ, ਪਰ ਇਹਨਾਂ ਦੇ ਮਾੜੇ ਕੰਮਾਂ ਕਰਕੇ ਤੇਜ ਤਪ ਨਾਸ਼ ਹੋ ਗਿਆ ਸਾਰਾ। ਹਾਂਜੀ, ਰਾਜ ਤੇਜ ਅਬ ਰਹੇ ਨਾ ਕਿਤ ਹੀ। ਹਾਂਜੀ, ਸਨੇ ਸਨੇ ਸਗਰੋ ਬਿਨ ਸਾਵੈ। ਇਹ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ, ਮਹਾਰਾਜ ਦੇ ਬਚਨਾਂ ਤੇ ਭਰੋਸਾ ਰੱਖਣਾ ਚਾਹੀਦਾ। ਮਹਾਰਾਜ ਕਹਿੰਦੇ, ਹੌਲੀ ਹੌਲੀ ਸਾਰਾ ਤੇਜ ਪ੍ਰਤਾਪ ਖਤਮ ਹੋ ਜਾਣਾ। ਹਾਂਜੀ, ਤੇਰੇ ਨਾਸ ਕੋ ਦੁੰਦ ਬਵਾਵੈ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਗੱਜ ਕੇ ਵਾਹਿਗੁਰੂ, ਹੋਰ ਗੱਜ ਕੇ ਵਾਹਿਗੁਰੂ। ਮਹਾਰਾਜ ਕਹਿੰਦੇ, ਇੱਕ ਗੱਲ ਹੋਰ ਸੁਣੋ, ਨਾ ਔਰੰਗਜ਼ੇਬ ਦਾ ਨਗਾਰਾ ਹੀ ਰਹਿਣਾ ਚੇ ਤੇ ਨਾ ਉਹਦਾ ਨਗਾਰ ਚ ਹੀ ਰਹਿਣਾ ਚ, ਕਹਿਣ ਲੱਗੇ ਨਗਾਰਾ ਨਹੀਂ ਰਹਿਣਾ ਇਹ ਤਾਂ, ਕਹਿਣ ਲੱਗੇ ਗੁਰੂ ਕੇ ਨਗਾਰੇ ਵੱਜਦੇ ਰਹਿਣਗੇ, ਕਹਿਣ ਲੱਗੇ। ਤੇ ਆਨੰਦਪੁਰ ਸਾਹਿਬ ਵਿੱਚ ਅੱਜ ਵੀ ਵੱਜ ਰਿਹਾ ਜੀ, ਅੱਗੇ ਜਾ ਕੇ ਕਥਾ ਆਉਣੀ। ਜਦੋਂ ਪਹਿਲੇ ਦਿਨ ਰਣਜੀਤ ਨਗਾਰਾ ਦਸਵੇਂ ਪਾਤਸ਼ਾਹ ਨੇ ਵਜਾਇਆ ਸੀ, ਤੇ ਇਹਨਾਂ ਦੇ ਕਿਵੇਂ ਇਹਨਾਂ ਦਾ ਦਿਲ ਡਰ ਗਿਆ ਸੀਗਾ ਜੀ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਵੇਖ ਲਿਓ ਔਰੰਗਜ਼ੇਬ ਦਾ ਨਗਾਰਾ ਵੀ ਨਹੀਂ ਰਹਿਣਾ ਤੇ ਨਗਾਰ ਜੀ ਵੀ ਨਹੀਂ ਰਹਿਣਾ ਜੀ। ਨਗਾਰ ਜੀ ਹੁੰਦਾ ਨਗਾਰਾ ਵਜਾਉਣ ਵਾਲਾ, ਤੇ ਗੁਰਮੁਖੋ ਗੁਰੂ ਘਰ ਦਾ ਨਗਾਰਾ ਵੀ ਕਾਇਮ ਤੇ ਗੁਰੂ ਘਰ ਦੇ ਨਗਾਰ ਜੀ ਵੀ ਕਾਇਮ ਨੇ ਜੀ, ਨਗਾਰ ਜੀ ਵੀ ਕਾਇਮ ਨੇ ਨਾ ਜੀ, ਤੇ ਨਗਾਰਾ ਵੀ ਕਾਇਮ ਹੈ ਜੀ। ਹਾਂਜੀ, ਇਮ ਕਹਿ ਤੂਸ਼ਨ ਭਏ ਗੁਸਾਈ। ਨਗਾਰਾ ਜਿਹੜਾ ਨਾ ਗੁਰਮੁਖੋ, ਇਹ ਰਾਜਿਆਂ ਦੀ ਪਛਾਣ ਸੀਗੀ ਜੀ। ਜਦੋਂ ਰਾਜੇ ਚੱਲਦੇ ਹੁੰਦੇ ਸੀ ਨਾ, ਅੱਗੇ ਨਗਾਰੇ ਵੱਜਦੇ ਹੁੰਦੇ ਸੀਗੇ। ਮਹਾਰਾਜ ਕਹਿੰਦੇ, ਉਹਨੇ ਵੀ ਨਹੀਂ ਰਹਿਣਾ, ਉਹਦੇ ਨਗਾਰਿਆਂ ਨੇ ਵੀ ਨਹੀਂ ਰਹਿਣਾ ਤੇ ਨਗਾਰਚੀਆਂ ਨੇ ਵੀ ਨਹੀਂ ਰਹਿਣਾ ਜੀ। ਔਰੰਗਾਬਾਦ ਵਿੱਚ ਅੱਜ ਦੁਸ਼ਟ ਦੀ ਕਬਰ ਹੈਗੀ, ਜਿੱਥੇ ਦੀਵੇ ਵਿੱਚ ਤੇਲ ਪਾਉਣ ਨੂੰ ਪੈਸੇ ਨਹੀਂ ਹੈਗੇ ਜੀ ਉਹਨਾਂ ਕੋਲ ਜੀ। ਹਾਂਜੀ, ਇਹ ਬਚਨ ਮਹਾਰਾਜ ਦੇ ਸੱਚੇ ਨੇ ਜੀ। ਇਮ ਕਹਿ ਤੂਸ਼ਨ ਭਏ ਗੁਸਾਈ, ਮਹਾਰਾਜ ਇਹ ਬਚਨ ਕਰਕੇ ਸ਼ਾਂਤ ਹੋ ਗਏ, ਨੇਤਰ ਬੰਦ ਕਰ ਲਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ। ਹਾਂਜੀ, ਸੁਪਤ ਜਥਾ ਸੁਖ ਨਿਸਾ ਬਿਤਾ, ਰਾਤ ਉੱਥੇ ਬਤੀਤ ਕੀਤੀ ਸੱਚੇ ਪਾਤਸ਼ਾਹ ਨੇ। ਹਾਂਜੀ, ਭਾਈ ਪ੍ਰਾਂਤ ਕਰ ਕੂਚ ਪਿਆਨੇ, ਜਿਹਨੇ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਚੱਲਣ ਨੂੰ ਤਿਆਰੀ ਹੋ ਗਈ ਜੀ। 6 ਘੋੜੇ ਸਨ, ਇੱਕ ਗੁਰੂ ਸਾਹਿਬ ਦਾ, 5 ਸਿੱਖਾਂ ਦੇ। ਹਾਂਜੀ, ਪਹੁੰਚੇ ਖਟਕੜ ਗ੍ਰਾਮ ਸਥਾਨ, ਤੇ ਹੁਣ ਖਟਕੜ ਪਿੰਡ ਵਿੱਚ ਸੱਚੇ ਪਾਤਸ਼ਾਹ ਪਹੁੰਚੇ ਜੀ। ਖਟਕੜ ਪਿੰਡ, ਇਸ ਪਿੰਡ ਦਾ ਪ੍ਰਸੰਗ ਵੀ ਸੁਣਨ ਹੀ ਵਾਲਾ ਜੀ, ਉਹ ਫਿਰ ਹੁਣ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸੁਣਾਂਗੇ। ਗੁਰਮੁਖੋ
ਇਸੇ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਨੇ ਬਾਣੀ ਚ ਕਿਰਪਾ ਕੀਤੀ, ਕੋਊ ਹਰ ਸਮਾਨ ਨਹੀਂ ਰਾਜਾ। ਗੱਜ ਕੇ ਆਖੋ ਵਾਹਿਗੁਰੂ। ਆਪਾਂ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਲੈਣ ਤੋਂ ਪਹਿਲਾਂ ਇੱਕ ਗੱਲ ਕਹਿੰਦੇ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਇਹ ਨੇ ਰਾਜਿਆਂ ਦੇ ਰਾਜੇ ਤੇ ਮਹਾਰਾਜਿਆਂ ਦੇ ਮਹਾਰਾਜੇ। ਇਹ ਬਾਹਰੀ ਲੋਕ ਨਹੀਂ ਚੰਨਿਆ ਦਿੰਦੇ ਕਿਸੇ ਨੂੰ ਜੀ। ਸਤਿਗੁਰੂ ਵੱਡੇ ਨੇ, ਸਤਿਗੁਰੂ ਜੀ ਨੇ ਸਾਰੇ ਕਾਰਜ ਕਰਨੇ ਜੀ। ਕਹੂ ਹਰ ਸਮਾਨ ਨਹੀਂ ਰਾਜਾ। ਤੇ ਇਹ ਕਿੰਨੇ ਕੁ ਚਿਰ ਦੇ ਰਾਜੇ ਨੇ ਭਲਾ, ਆ ਜਿਹੜੇ ਛੋਟੇ ਛੋਟੇ ਵੇਖਦੇ ਜੀ, ਕਿਉਂ ਪਦਵੀ ਪਾ ਕੇ ਮਾੜਾ ਕੰਮ ਕਰ ਹੀ ਲੈਂਦੇ ਜੀ। ਕੋਈ ਵਿਰਲਾ ਹੋਏਗਾ ਜਿਹੜਾ ਬੱਚਿਆ ਹੋਏਗਾ। ਮਹਾਰਾਜ ਕਹਿੰਦੇ ਚਾਰ ਦਿਨਾਂ ਦੇ ਹੀ ਨੇ ਇਹ ਭੂਪਤ ਸਭ ਦਿਵਸ ਚਾਰ ਕੇ। ਗੱਜ ਕੇ ਆਖੋ ਚਾਰ ਦਿਨ ਦਾ ਅਰਥ ਲੈਣਾ ਥੋੜੇ ਦਿਨਾਂ ਦੇ ਜੀ, ਥੋੜੇ ਦਿਨਾਂ ਦੇ ਨੇ। ਝੂਠੇ ਕਰਤ ਦੇ ਵਾਜਾ, ਮਹਾਰਾਜ ਕਹਿੰਦੇ ਇਹਨਾਂ ਦੇ ਜਿੰਨੇ ਵਿਖਾਵੇ ਸਾਰੇ ਝੂਠੇ ਹੈਗੇ ਜੇ। ਇੱਕ ਗੱਲ ਕਹਿ ਕੇ ਖਿਮਾ ਮੰਗ ਲੈਂਦੇ ਹਾਂ, ਰਾਜੇ ਤੇ ਉਸ ਸਮੇਂ ਦੇ ਵੀ ਹੋਏ, ਤੇ ਆਹ ਜਿਹੜਾ ਪੈਸਕਾਰਾ ਸ਼ਬਦ ਹੈ ਨਾ ਪੈਸਕਾਰਾ, ਗੁਰੂ ਰਾਮਦਾਸ ਸਾਹਿਬ ਦੇ ਨਾਲ ਆਪਾਂ ਇੱਕ ਸ਼ਬਦ ਲਾਉਂਦੇ, ਧੰਨ ਸੋ ਤੇਰਾ ਥਾਨ ਹੈ ਸੱਚ ਤੇਰਾ ਪੈਸਕਾਰਿਆ। ਗੱਜ ਕੇ ਆਖੋ ਵਾਹਿਗੁਰੂ। ਪੈਸਕਾਰਾ ਹੁੰਦਾ ਸੀ ਬਾਦਸ਼ਾਹਾਂ ਦਾ, ਬਾਦਸ਼ਾਹਾਂ ਉੱਤੇ ਚੰਦੋਏ ਲੱਗਦੇ ਨੇ, ਬਾਦਸ਼ਾਹਾਂ ਉੱਤੇ ਚੌਰ ਸਾਹਿਬ ਹੁੰਦੀ ਸੀ, ਬਾਦਸ਼ਾਹਾਂ ਦੇ ਦਰਬਾਰ 'ਚ ਭੱਟ ਹੁੰਦੇ ਸਨ ਉਹਨਾਂ ਦੀਆਂ ਤਾਰੀਫਾਂ ਕਰਨ ਵਾਲੇ, ਬਾਦਸ਼ਾਹਾਂ ਦੇ ਦਰਬਾਰ ਵਿੱਚ ਚੋਭਾਂ ਹੁੰਦੀਆਂ ਸਨ ਉਹਨਾਂ ਦੇ ਅੱਗੇ ਚੋਭਦਾਰ ਹੁੰਦੇ ਸੀਗੇ, ਬਾਦਸ਼ਾਹਾਂ ਦੇ ਦਰਬਾਰ ਲੱਗਦੇ ਹੁੰਦੇ ਸੀਗੇ। ਅਤੇ ਗੁਰਮੁਖੋ ਸੱਤਾ ਅਤੇ ਬਲਵੰਡ ਜੀ ਕਹਿਣ ਲੱਗੇ, ਮਹਾਰਾਜ ਰਾਜੇ ਤੇ ਦੁਨੀਆਂ 'ਤੇ ਹੋਰ ਵੀ ਹੈਗੇ ਨੇ, ਅਤੇ ਪੈਸਕਾਰੇ ਬਾਦਸ਼ਾਹਾਂ ਰਾਜਿਆਂ ਦੇ ਹੋਰ ਹੁੰਦੇ ਹੋਣਗੇ, ਪਰ ਗੁਰੂ ਰਾਮਦਾਸ ਜੀ ਤੁਹਾਡਾ ਪੈਸਕਾਰਾ ਸੱਚਾ ਹੈਗਾ ਜੀ। ਸੱਚੇ ਦਾ ਅਰਥ ਪਤਾ ਕੀ ਹੈਗਾ ਜੀ? ਅੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਸੱਚੇ ਦਾ ਅਰਥ ਹੈਗਾ ਸਦਾ ਰਹਿਣ ਵਾਲਾ ਜੀ। ਮਹਾਰਾਜ ਤੁਹਾਡਾ ਪੈਸਕਾਰਾ ਸਦਾ ਰਹਿਣ ਵਾਲਾ, ਵੇਖ ਲਓ ਉਵੇਂ ਪੈਸਕਾਰਾ ਹੁੰਦਾ ਜੇ ਗੁਰੂ ਰਾਮਦਾਸ ਜੀ ਦਾ ਜੀ। ਅੰਮ੍ਰਿਤ ਵੇਲੇ ਤੋਂ ਲੈ ਕੇ ਹਰ ਰੋਜ਼ ਰਾਤ ਸੋ ਖਾਸਨ ਸਾਹਿਬ ਤੱਕ ਪੈਸਕਾਰਾ ਹੀ ਚੱਲਦਾ ਰਹਿੰਦਾ ਸਾਰੀ ਦਿਹਾੜੀ ਜੀ। ਹਾਂਜੀ, ਸੱਚਾ ਪੈਸਕਾਰਾ ਜੀ। ਉਹਦੇ ਤੋਂ ਬਾਅਦ ਪੈਸਕਾਰਾ ਕਾਇਮ ਕੀਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜੀ। ਹਾਂਜੀ, ਸੋ ਇਹ ਹੁਣ ਅੱਗੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਕੀ ਕਿਰਪਾ ਕਰਦੇ ਹੋ ਆਪਾਂ ਸੁਣਾਂਗੇ। ਰਾਜਿਆਂ ਦੇ ਗੁਣ ਸੱਚੇ ਪਾਤਸ਼ਾਹ ਨੇ ਅੱਜ ਦੱਸੇ ਜੀ। ਹਾਂਜੀ, ਰਾਜੇ ਵਿੱਚ ਕਿਹੜੇ ਕਿਹੜੇ ਗੁਣ ਹੋਣ ਅਤੇ ਰਾਜੇ ਦਾ ਰਾਜ ਭਾਗ ਵਧੇਗਾ, ਅਤੇ ਕਿਹੜੇ ਕਿਹੜੇ ਔਗੁਣ ਹੋਣ ਅਤੇ ਰਾਜੇ ਦਾ ਰਾਜ ਭਾਗ ਖਤਮ ਹੋ ਜਾਏਗਾ ਕਹਿਣ ਲੱਗੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਆਓ ਦੋ ਤਿੰਨ ਮਿੰਟ ਨਾਮ ਜਪ ਕੇ ਫਿਰ ਖਿਮਾ ਮੰਗੀਏ। ਸਾਰੀ ਸੰਗਤ ਪ੍ਰੇਮ ਦੇ ਨਾਲ ਕਹੋ ਜੀ, ਇੱਕੋ ਓਅੰਕਾਰ ਵਾਹਿਗੁਰੂ, ਸਤਨਾਮ ਵਾਹਿਗੁਰੂ। ਓਅੰਕਾਰ ਵਾਹਿਗੁਰੂ, ਸਤਨਾਮ ਵਾਹਿਗੁਰੂ। ਕਰਤਾ ਪੁਰਖ ਵਾਹਿਗੁਰੂ, ਨਿਰਭਉ ਵਾਹਿਗੁਰੂ। ਕਰਤਾ ਪੁਰਖ ਵਾਹਿਗੁਰੂ, ਨਿਰਭਉ ਵਾਹਿਗੁਰੂ। ਨਿਰਵੈਰ ਵਾਹਿਗੁਰੂ, ਅਕਾਲ ਮੂਰਤ ਵਾਹਿਗੁਰੂ। ਨਿਰਵੈਰ ਵਾਹਿਗੁਰੂ, ਅਕਾਲ ਮੂਰਤ ਵਾਹਿਗੁਰੂ। ਅਜੂਨੀ ਸੈਭੰ ਵਾਹਿਗੁਰੂ, ਗੁਰ ਪ੍ਰਸਾਦ ਵਾਹਿਗੁਰੂ। ਅਜੂਨੀ ਸੈਭੰ ਵਾਹਿਗੁਰੂ, ਗੁਰ ਪ੍ਰਸਾਦ ਵਾਹਿਗੁਰੂ। ਜਪ ਵਾਹਿਗੁਰੂ, ਜਪ ਵਾਹਿਗੁਰੂ। ਜਪ ਵਾਹਿਗੁਰੂ, ਜਪ ਵਾਹਿਗੁਰੂ। ਆਦ ਸੱਚ ਵਾਹਿਗੁਰੂ, ਜੁਗਾਦ ਸੱਚ ਵਾਹਿਗੁਰੂ। ਆਦ ਸੱਚ ਵਾਹਿਗੁਰੂ, ਜੁਗਾਦ ਸੱਚ ਵਾਹਿਗੁਰੂ। ਹੈ ਭੀ ਸੱਚ ਵਾਹਿਗੁਰੂ, ਨਾਨਕ ਹੋਸੀ ਭੀ ਸੱਚ ਵਾਹਿਗੁਰੂ। ਹੈ
ਪੀ ਸੱਚ ਵਾਹਿਗੁਰੂ ਨਾਨਕ ਹੋਸੀ ਪੀ ਸੱਚ ਵਾਹਿਗੁਰੂ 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 ਜਪੋ ਵਾਹਿਗੁਰੂ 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 ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਕਿਰਪਾ ਕਰਨ ਦਇਆ ਕਰਨ ਸੱਚੇ ਰਾਜੇ ਨਾਲ ਜੁੜੀਏ ਸਾਧ ਸੰਗਤ ਜੀ ਸੱਚੇ ਰਾਜੇ ਨਾਲ ਇਸ ਰਾਜੇ ਦੀ ਖੁਸ਼ੀ ਲੈ ਲਈਏ ਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਜੁੜ ਜਾਈਏ ਅਤੇ ਬਾਕੀ ਕਾਰਜ ਆਪੇ ਮਹਾਰਾਜ ਨੇ ਕਰ ਦੇਣੇ ਜੀ ਸਾਰੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।